हाँ जी अज करते हैं आप गड्डिया कढ़ते हैं और दिन की प्रेसीडेंस है यह 40-24 हैगा तो 25 चो हैगा यह 14वां चैप्टर एस एम पी की प्रेसीडेंस है ना गड्डिया कढ़ना तो ये आप मोटा मोटा देख लें कि किन्ने क हालात हो सकते हैं। आ फोटो च लगभग मेरे हिसाब न क्लीयर हो जूगा। जे मान लो आप इतों देखते हैं एल गड्डी है, मान लो एक तो होंगे आप देख लें एल का सज्जा पासा खाली है, फिर आप एल सी एच ऐसा घड़ी घुमा दें है ना। एक तो सूँ ये तो पता ही है बेसिक गलों का है ना। तो उदा कई बार सूँ कन्फ्यूजन होंगे एल का दस्तरा कि है, तो एल के नाल ही मार्चा पे दी देखो, तो ये जिदा सीधी जा रही है तो आ सारा पासा यदा दस्तरा है। जे ये बाई चांस मुड़ती होंगी इदा फिर आया सारा इधरला दस्तरा सीगा, ये मतलब तीर के इधर इधरले पासे सारा दस्तरा है। आ हुण दस्तरे वाल कोई गड्डी नहीं, तो एल का दस्तरा खाली है, पहला जाऊगी एल सी एच ये हो गया। हुण ऐसी फोटो च आपां जे एच का देखिए दस्तरा किहड़ा होया, तो एच के नाल मार्चे पेदी होगी, इत्थों शुरू कर लो आ तीर के जिहड़ा इधरले पासे सारा ही दस्तरा है। क्लीयर होंदा मैं जिते संतरी रंग किया, एच के नाल मार्चे पेदी तीर के इधरले पासे सारा मार्चे पेदी वाला सारा पासा दस्तरा है। तो एच ने पहल किहनू देनी है, सी नू भी, एच ने पहल देनी है एल नू भी, दोनों वास्ते मतलब एच दिवेदारी पै जाना सी ते एच एल दोनों, बस ये हो गया। ये सी का दस्तरा कि है, तो सी दे मार्चे पेदी आ होगी, तीर दे मार्चे पेदी आ सारा इत्थे तक, मतलब कला एल ही गड्डी आई है तो सी का दस्तरा एल है। तो अपन ये पता लग जाता भी दस्तरा किदा देखना, दस्तरा खाली होना चाहिए। हुण इस सिचुएशन देख लो एल गड्डी का दस्तरा किदा होया, उदा देखने लगता है भी तो खाली है, पर एल गड्डी का मार्चे पेदी ये होगी आ निशान दे परले परले पासे सारा दस्तरा होगा जब तक पूरा निकल नहीं जाना। तो एल दे दस्तरा च कौन होया, कौन होया सी, हाँ तो इधर पता लग जाता एल नू, एल ने किनू पहन देनी है सी नू, ते एल एल नू नहीं चुर सकता, सी ने किनू पहल देनी है। तो हुण सी का दस्तरा किदा देखांगे आपां, सी का इधरले पासे मार्चे पेदी होगी आ तीर दे इधरले पासे सारा ही दस्तरा है। तो कौन गड्डी है सी दे दस्तरा च, ए इधर पता लग जाता है ना। तो इधर आह देख ही लिया सी दे मतलब आ सारा पासा ए हो गया दस्तरा, यदा एल नहीं कि दे एल कि दस्तरा। एल दे कन्फ्यूज नहीं होना आपां। ते एदे ए दे दस्तरा कौन है, ए दा दस्तरा आही इधरला ही होया ना, कि तसू भी तो दस्तरा मुड़ सकती ए सी इदे गड्डी घूमती है ना, पता ही आपां नूं। हुण एल ने किहनूं पहल देनी है जे देखा जाए तो एल गड्डी ने, आ इत्थों देख लो आ देखिए जी आपां पहली च एल ने पहल देनी है सी नूं। इस फोटो च देख लो एल दा दस्तरा किहड़ा होया, इधरों तां खाली आ तां खाली है पर इत्थे इक तां सी हैगा है ना, सही है। जे एल ने सीधा जाना हुंदा फिर कोई दस्त फिर एल भी फ्री सीगा, ए तां फ्री है ही है, फिर एल भी फ्री सी जे बाई चांस सीधा जाना हुंदा तां। ये तो वैसे समझ में हो गया, थानू दस्तरा पता लग गया, बाकी आप घड़ी घुड़ी घुमा दें है ना। तो ये तो अपना हो गया ये चीज़, इस कोई होर सिचुएशन कड़ी आ सकती है वो आप देख लें पहला। हाँ या तो फिर हो सकती एक तो सूबी तो दस्तरा वाला देख लिया, इन्ना तो अपन पता ही है, तो कोई देख लें इदा दिचुएशन होंगी जो आप कहने हमने ए ते सी कट्ठिया जा सकती हैं, जो एक सीधी जाती खब्बे जाती हो कट्ठिया जा सकती हैं, जिन्होंने कहते कॉन्टेम्पोरेनियम इनते जा सकदियां दोनों। उदा सी दे सी ने किनू पहल देनी है, सी नू आपां देख लैने सी दा आ सज्जा है, इधरले पासे कौन कौन है एल, सी ने एल नू पहल देनी है, ए ने किनू पहल देनी है, ए दा दस्तरा किहड़ा आहा इधरला पासा है, ए ने भी एल नू पहल देनी है, डी दा दस्तरा कौन है आ दोनों है, डी ने दोनों नू पहल देनी है, एल दी दस्तरा कौन है कोई भी नहीं, एल ने किसी नू पहल देनी, उदा तुहानू पता है एल सी ए डी इदां ही होगा ना। ये हो गया सिचुएशन, होर कोई सिचुएशन देख लें, दारे प्रेसीडेंस देख लें। अच्छा आ सिचुएशन देखो, ये थोड़ा जा हैगा, ये मान लो सी का दस्तरा कौन है, सी का दस्तरा इधरला हो गया सारा पी, हाँ जी पी, पर इस पी नू पहल पी उधर देखो ये भी सनिस्तरा मुड़ती पी है, ये भी सनिस्तरा मुड़ती पी है, तो आप कहने ना इदा जो मुड़न सेंटर विचाले रह गया वो उधरों मुड़ गई ये इधर मुड़ गई, तो इन्हें दोनों आपस च पहल नहीं देनी इन्हें वैसे देखा जाए तो, क्योंकि इधरों मुड़ गई आ सेंटर नहीं हो गया विचाले जिथे मैं कर्सर रखे उन्हें उधर चल जाना उन्हें इधर चल जाना, आम जो आप खब्बे दोनों पासे खब्बे मुड़ दी है ना तो इदा निकल जाती है, किसी ने किसी को पहल नहीं देनी होंगी। तो उदा सानू इस सिचुएशन पता है कौन जाऊगा, पहला जाऊगा पी फिर बी फिर सी, सी ने कि सी के सज्जे पासे कौन बजूगा, इत्थे आके बजूगा बी है ना, ता करके सी ने बी नू पहल देनी है, पी के सज्जे पासे कोई भी नहीं बजता पाया, कोई भी अज कोई बजता नहीं, तो बस ये थोड़े हिसाब ना क्लीयर है पी बी सी। कुछ फोटो याद करनी पैनी आपां नूं है ना, पी बी सी ये हो गया।
और कोई देख लो उच्च, आ तो सज्जे पासे वाले है, कड़ी स्टेशन देख लेने, ट्राम वाला थोड़ा देख लेने, ये थोड़े जे याद करने पैने। ये ट्राम तो पहला कढ़ ही दी आप, ट्राम कढ़ दी है ना, ट्राम चल गई है। ये देखो बाद चो एल दे दस्तर कौन रह गया हूँ, कोई भी नहीं गा है ना। फिर ट्राम जो चल गई बाद चो एल भी चल जूगा क्योंकि ट्राम तो चल गई है, कोई भी है नहीं गा। ए भी मुड़ जूगी नाल दी नाल, टी तो बाद एल ते ए कट्ठे जा सकते हैं उदा, ए भी एल भी चाहे कर लो, टी तो बाद एल ए लास्ट बच्चे सी जाऊगा, पता है ना इस गल का। टी एल पहला, एल इधरों चल गया, ए इधरों चल गया, जो ट्राम चली गई बाद च सी जाऊगा। तो सी के सज्जे पासे कौन है, सी के सज्जा पासा इधर ला एल है, ठीक है। एक मिनट हम फोन बाद च करूंगा, तो एक मिनट कर ही लैंना है। हैलो सत श्रीकाल जी, सत श्रीकाल, ठीक है जी, ठीक है। हाँ जी अच्छा। ਅੱਜ ਮੈਂ ਕਿਹਾ ਚੱਲ ਨੰਬਰਾਂ ਦੇ ਉੱਪਰ ਪਿਆ ਤੇ ਫੋਨ ਲਾ ਕੇ ਦੇਦਾ ਯਾਰ, ਬੜੀ ਖੁਸ਼ੀ ਹੋਈ ਬਾਈ, ਜੀਂਦਾ ਰਿਹਾ ਬਸਦਾ ਰਿਹਾ ਯਾਰ ਭਾਜੀ, ਰੱਬ ਤੈਨੂੰ ਲੰਮੀ ਉਮਰ ਦੇਵੇ ਬਾਈ ਯਾਰ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਧੰਨਵਾਦ। ਤੇ ਭਾਜੀ ਤੁਸੀਂ ਆਨਲਾਈਨ ਵੀ ਪੜਾਉਣੇ ਆ ਵੀਰ ਜੀ? ਹਾਂਜੀ ਮੈਂ ਨਾ ਇਹ ਕਲਾਸ 'ਚ, ਮੈਂ ਤੁਹਾਨੂੰ 9 ਵਜੇ ਲਾਵਾਂ ਵੀਰ ਜੀ। ਚਲੋ ਕੋਈ ਚੱਕਰ ਨਹੀਂ ਭਾਈ, 9 ਵਜੇ ਮੈਂ ਤੁਹਾਨੂੰ ਆਪ ਵੀ ਕਰੂੰਗਾ, ਕੋਈ ਚੱਕਰ ਨਹੀਂ ਇਸੇ ਨੰਬਰ 'ਤੇ, ਕੋਈ ਚੱਕਰ ਨਹੀਂ ਵੀਰ ਜੀ। ਤੁਹਾਡੀ ਕਲਾਸ 'ਚ ਮੈਂ ਆਵਾਜ਼ ਸਾਰਿਆਂ ਨੂੰ ਸੁਣਾਤੀ ਹੈ। ਚਲੋ ਠੀਕ ਆ ਭਾਜੀ, ਮੈਂ ਤੁਸੀਂ ਸੁਣਾਤੀ ਹੈ ਤੇ ਜਿਹਦੇ ਫਸਦੇ ਰਹੋ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜਿੰਨਾ ਤੁਸੀਂ ਭਲਾ ਕੀਤਾ ਲੋਕਾਂ ਦਾ ਤੇ ਕੋਈ ਵੀ ਨਹੀਂ ਕਰਦਾ, ਔਰ ਜਿਹੜਾ ਬੰਦਾ ਤੁਹਾਡੇ ਕੋਲ ਨਹੀਂ ਪੜ੍ਹ ਕੇ ਪਾਸ ਹੋ ਸਕਿਆ ਨਾ, ਤਾਂ ਭਾਜੀ ਫਿਰ ਮੁਸ਼ਕਲ ਆ। ਕਿਉਂਕਿ ਜਿਹੜੇ ਤਰੀਕੇ ਨਾਲ ਤੁਸੀਂ ਪੜ੍ਹਾਉਂਦੇ ਆ ਯਾਰ, ਇਹੋ ਜਿਹੀਆਂ ਗੱਲਾਂ ਕੋਈ ਵੀ ਨਹੀਂ ਦੱਸਦਾ। ਮੈਂ ਤੁਹਾਡੀ ਭਾਜੀ ਸ਼ਕਲ ਵੀ ਨਹੀਂ ਦੇਖੀ, ਸਿਰਫ ਵੀਡੀਓ ਤੋਂ ਚੱਕ ਕੇ ਫੋਨ ਲਾ ਲਿਆ, ਯਾਨੀ ਕਿ ਬਹੁਤ ਤਿਆਰੀ, ਯਾਨੀ ਕਿ ਮੈਂ ਤੁਹਾਡੀ ਯੂਟਿਊਬ ਤੋਂ ਕਰ ਰਿਹਾ, ਯਾਨੀ ਕਿ ਬਸ ਬਸ ਚੱਕ ਚੱਕ ਦਿਓ ਫੱਟੇ, ਆਪਾਂ ਨਾਲ ਆ ਤੁਹਾਡੇ, ਠੀਕ ਹੈ ਨਾ। ਚਲੋ ਠੀਕ ਹੈ ਭਾਜੀ, ਮੈਂ 9 ਵਜੇ ਫਿਰ ਤੁਹਾਨੂੰ ਕਾਲ ਕਰਦਾ ਤੇ ਮੈਂ ਆਪਣੀ ਵਾਈਫ ਦਾ ਤੁਹਾਡੇ ਕੋਲ ਐਡਮਿਸ਼ਨ ਕਰਾਉਣਾ ਚਾਹੁੰਦਾ ਆਨਲਾਈਨ ਵਗੈਰਾ। ਉਹ ਵੀ ਕਹਿੰਦੇ ਕਹਿੰਦੇ ਸ਼ਕਲ ਤਾਂ ਅਸੀਂ ਵੀ ਨਹੀਂ ਦੇਖੀ, ਮੈਂ ਕਿਹਾ ਸ਼ਕਲ ਇੰਨੀ ਸੌਖੀ ਥੋੜੀ ਦਿਖਾਈ ਦੀ ਹੁੰਦੀ, ਇੰਨੀ ਸੌਖੀ ਦੇਖੀ ਫਿਰ ਤਾਂ ਗੱਲ ਹੀ ਖਰਾਬ ਹੋ ਗਈ ਹੈ ਨਾ। ਸ਼ਕਲ ਵੀ ਦਿਖਾਵਾਂਗੇ ਜਦੋਂ ਪਾਸ ਕਰੂੰਗੇ ਉਦੋਂ ਦਿਖਾਵਾਂਗੇ ਆਪਾਂ, ਠੀਕ ਹੈ। ਹਾਂਜੀ ਹਾਂਜੀ ਸਰ ਜੀ, ਚਲੋ ਜੀਂਦੇ ਰਹੋ, ਬਸਦੇ ਰਹੋ, ਰੱਬ ਤੁਹਾਡੀ ਲੰਮੀ ਉਮਰ ਕਰੇ, ਤੁਸੀਂ ਲੋਕਾਂ ਦਾ ਭਲਾ ਕਰਦੇ ਆ ਤੇ। ਨਹੀਂ ਨਹੀਂ ਕੋਈ ਐਡੀ ਗੱਲ ਨਹੀਂ ਹੈ, ਰਲ ਮਿਲ ਕੇ ਨਾ ਸਰ ਗੱਲ ਕਰਕੇ ਬਹੁਤ ਚੰਗਾ ਲੱਗਾ। ਮੈਂ ਤੁਹਾਨੂੰ ਕਲਾਸ 'ਚ ਆ, ਤੁਹਾਡਾ ਮੈਂ ਟਾਈਮ ਨਹੀਂ ਸਰ ਵੇਸਟ ਕਰਨਾ। ਨਹੀਂ ਨਹੀਂ ਕੋਈ ਗੱਲ ਨਹੀਂ, ਇਹ ਵੀ ਇੱਕ ਮੋਟੀਵੇਸ਼ਨ ਹੀ ਆ ਤੁਹਾਡਾ, ਬਾਕੀਆਂ ਨੂੰ ਵੀ ਜਿਹੜੇ ਕਲਾਸ ਵਾਲੇ ਉਹਨਾਂ ਨੂੰ ਵੀ ਤਾਂ ਵਧੀਆ ਲੱਗਦਾ ਇਦਾਂ ਦੀ ਕਿਹੜੀ ਗੱਲ। ਦੇਖੋ ਆਪਣਾ ਪਰਿਵਾਰ ਹੀ ਮੰਨ ਕੇ ਚੱਲਦੇ ਆ ਆਪਾਂ ਤਾਂ, ਹੈ ਨਾ। ਬਿਲਕੁਲ ਜੀ ਬਿਲਕੁਲ ਜੀ, ਮੈਂ ਤਾਂ ਸਰ ਜੀ ਸਿਰਫ ਜਿੱਦਾਂ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਖੁਦ ਨਹੀਂ। ਉਹ ਨਹੀਂ ਐਡੀ ਐਡੀ ਗੱਲ ਕੋਈ ਨਹੀਂ ਹੈਗੀ, ਪਰ ਚਲੋ ਕੋਈ ਗੱਲ ਨਹੀਂ, ਇੱਕ ਪਰਿਵਾਰ। ਹਾਂ ਲੋਕਾਂ ਦਾ ਭਲਾ ਕਰਦਾ, ਜਿਹੜਾ ਇਨਸਾਨ ਲੋਕਾਂ ਦਾ ਇੰਨਾ ਭਲਾ ਕਰਦਾ, ਯੂਟਿਊਬ ਤੇ ਲੋਕਾਂ ਨੂੰ ਲਾਇਸੈਂਸ ਕਰਵਾ ਰਿਹਾ ਜਾਂ ਫ੍ਰੀ ਯਾਨੀ ਕਿ ਸਹੂਲਤਾਂ ਦੇ ਰਿਹਾ ਆ, ਜਿਸ ਬੰਦਾ ਕੋਲ ਜਾਨੀ ਉਹ ਬੰਦਾ ਫਿਰ ਵੀ ਅੱਜ ਮੈਨੂੰ ਟਾਈਮ ਦੇ ਰਿਹਾ, ਮੇਰੀ ਕਾਲ ਸੁਣ ਰਿਹਾ, ਮੈਨੂੰ ਤਾਂ ਖੁਦ ਨਹੀਂ ਯਕੀਨ ਆਉਂਦਾ ਬਸ ਸਰ ਜੀ। ਨਹੀਂ ਬੰਦੇ ਦੀ ਕਹਿੰਦੇ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ, ਮੈਂ ਤਾਂ ਹੀ ਸਪੀਕਰ ਔਨ ਕਰਤਾ ਮੈਂ ਕਲਾਸ 'ਚ, ਮੈਂ ਕਿਹਾ ਚੱਲ ਸੁਣਦੇ ਪਏ ਆ ਤੇ। ਕੋਈ ਗੱਲ ਨਹੀਂ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਟਾਈਮ ਕੱਢਿਆ, ਮੈਂ ਤੁਹਾਨੂੰ 9 ਵਜੇ ਲਾਨਾ ਵੈਸੇ, ਆਪਾਂ ਗੱਲ ਕਰਦੇ ਫਿਰ, ਠੀਕ ਹੈ ਜੀ। ਓਕੇ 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 ਜੀ, ਥੈਂਕ ਯੂ ਸਰ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ ਮੈਂ ਕਿਹਾ ਚਲੋ ਅੰਦਰ ਰਹਿੰਦੇ ਫੋਨ ਉਦਾਂ ਬਥੇਰਿਆਂ, ਹੈ ਨਾ, ਕਹਿ ਦਈਏ ਆਪਣੇ ਜਿਹੜੇ ਹੁਣ ਤੁਹਾਨੂੰ ਮੈਂ ਕਹਿੰਦਾ ਹੀ ਆ, ਪਰਿਵਾਰ ਹੀ ਬਣ ਗਿਆ ਆਪਣਾ ਕਿ ਨਹੀਂ, ਤੁਹਾਨੂੰ ਨਹੀਂ ਲੱਗਦਾ ਇੱਦਾਂ? ਹਾਂ ਨਹੀਂ ਦੇਖੋ ਸਾਰਿਆਂ ਦਾ ਹੋ ਜਾਣਾ, ਮੈਂ ਤੁਹਾਨੂੰ ਕੱਲ੍ਹ ਦੱਸਦਾ, ਅੱਜ ਹੁਣੇ ਮੈਂ ਮੁੰਡੇ ਨਾਲ ਗੱਲ ਕਰਕੇ ਹਟਿਆ ਜਿਹਦੀ ਮੈਂ ਤੁਹਾਨੂੰ ਗੱਲ ਦੱਸਦਾ ਸੀਗਾ, ਉਹਦੇ ਮੈਂ ਵੀਡੀਓ ਵੀ ਬਣਾਊਂਗਾ ਅਤੇ ਬਾਕੀ ਚਲੋ ਗੱਲਾਂ ਫਿਰ ਜ਼ਿਆਦਾ ਹੋ ਜਾਣੀਆਂ ਅਤੇ ਫਿਰ ਕਰਾਂਗੇ ਆਪਾਂ ਇੱਥੇ ਗੱਲ, ਠੀਕ ਹੈ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹ ਹੋ ਗਿਆ ਜੀ ਆਪਣਾ, ਇਹ ਕਲੀਅਰ ਆਪਣਾ, ਟਰਾਮ ਚੱਲ ਗਈ, ਫਿਰ ਐਲ ਵੀ ਜਾ ਸਕਦੀ ਹੈ, ਇਹ ਤਾਂ ਜਾ ਹੀ ਸਕਦੀ ਸੀਗੀ, ਲਾਸਟ ਵਿੱਚ ਸੀ ਜਾਊਗੀ। ਚਲੋ ਇਹ ਫੋਟੋ ਕਲੀਅਰ ਹੋ ਗਈ, ਇਹ ਫੋਟੋਆਂ ਯਾਦ ਕਰਨੀ ਪੈਣੀਆਂ, ਥੋੜ੍ਹਾ ਜਿਹਾ ਲਿਖ ਇਹਦਾ ਆਪਣਾ ਲਿਖ ਵੀ ਲਿਓ, ਚਾਹੇ ਐਚ 'ਚ ਕੀ ਹੋ ਸਕਦਾ ਹੈ, ਟਰਾਮ ਨੂੰ ਤਾਂ ਭੇਜਣਾ ਪੈਣਾ। ਇਹਨੂੰ ਮੈਨੂੰ ਇੱਦਾਂ ਯਾਦ ਰਹਿੰਦਾ TOA, ਟੋਆ ਯਾਦ ਕਰ ਲਿਆ ਮੈਂ ਤਾਂ ਇਹਨੂੰ ਇੱਦਾਂ ਯਾਦ ਕੀਤਾ TOA, ਰਹਿੰਦੀ ਵਾ ਯਾਦ, ਇਹਨੂੰ ਕੀ ਯਾਦ ਕਰਨਾ ਔਖਾ। ਟਰਾਮ ਏ ਨੇ ਕਿਹਨੂੰ ਪਹਿਲ ਦੇਣੀ ਆ? ਓ ਨੂੰ, ਇਹ ਤਾਂ ਵੈਸੇ ਇੱਦਾਂ ਯਾਦ ਕਰ TOA ਟੋਆ। ਚਲੋ ਇਹਦੇ ਇਹ 'ਚ ਥੋੜ੍ਹਾ ਜਿਹਾ ਚੱਕਰ ਹੈਗਾ, ਇਹਦੇ ਵਿੱਚ ਕੀ ਹੈਗਾ, ਟਰਾਮ ਤਾਂ ਜਾਂਦੀ ਹੈ ਉੱਦਾਂ, ਤਾਂ ਜੇ ਆਹ B ਨਾ ਹੁੰਦੀ ਤਾਂ TAC ਚੱਲਣਾ ਸੀ, ਹੈ ਨਾ, ਹੁਣ ਆ B ਹੈ, ਤਾਂ ਟਰਾਮ ਜਾਂਦੀ ਤਾਂ B ਸਿੱਧੀ ਜਾਂਦੀ, ਵੀ B ਨਾਲ ਕਿਹਦੇ ਵਾਸਤੇ ਰੁਕਣਾ, ਜਿੱਦਾਂ ਆਮ ਸਾਹਮਣੋਂ ਟਰਾਮ ਆਉਂਦੀ ਵੀ ਇੱਧਰੋਂ ਆ ਜਾਂਦੀ, ਵੀ T ਅਤੇ B ਇਕੱਠੀਆਂ ਜਾਊਗੀਆਂ, ਹਾਂ, ਬਾਅਦ 'ਚੋਂ ਰਹਿ ਗਈਆਂ 2, A ਅਤੇ C, ਫਿਰ C ਜਾਊਗੀ ਬਸ। ਉਹ ਕਹਿੰਦਾ T ਅਤੇ C ਇਕੱਠੀਆਂ ਜਾਊਗੀਆਂ, ਨਹੀਂ, ਹਾਂ, C ਨੇ ਪਹਿਲ ਦੇਣੀ ਹੈ A ਨੂੰ, A ਨੇ ਪਹਿਲ ਕਿਹਨੂੰ ਦੇਣੀ ਹੈ? B ਨੂੰ, A ਦੇ ਸੱਜੇ ਪਾਸੇ B ਹੈ,
ਉਹਦਾ ਯਾਦ ਕਰ ਲਓ ਟੀ ਤੇ ਬੀ ਇਕੱਠੀਆਂ, ਲਾਸਟ ਵਿੱਚ ਏ ਸੀ। ਭਾਜੀ ਜਿਹੜੀ ਏ ਆ ਬੀ ਨੂੰ ਪਹਿਲ ਦਊਂਗੀ ਜਾਣ ਲਈ ਕਿ ਨਹੀਂ? ਤੁਸੀਂ ਦੇਖੋ ਮੰਨ ਲਓ ਏ ਨਾ, ਇਹਦਾ ਇਹਦਾ ਸੱਜਾ ਪਾਸਾ ਆ ਹੋ ਗਿਆ, ਆ ਸਾਰਾ ਇਧਰਲਾ ਸੱਜਾ ਪਾਸਾ ਹੈ, ਸੱਜਾ ਪਾਸਾ ਤਾਂ ਭਰਿਆ, ਇਹਦਾ ਬੀ ਹੈ ਤਾਂ ਬੀ ਨੂੰ ਪਹਿਲ ਦੇਣੀ, ਮਤਲਬ ਜਿਹੜਾ ਭਰਿਆ ਉਹਨੇ ਪਹਿਲ ਦੇਣੀ ਹੈ, ਉਹਨੂੰ ਪਹਿਲ ਦੇਣੀ, ਠੀਕ ਹੈ ਨਾ? ਇਹ ਹੋ ਗਿਆ। ਅੱਛਾ ਇਹਦੇ ਵਿੱਚ ਸਵਾਲ ਕੀ ਆਉਂਦਾ, ਇਹਦੇ ਵਿੱਚ ਸਵਾਲ ਕੀ ਆਉਂਦਾ, ਇਹ ਤੁਹਾਨੂੰ ਉਦਾਂ ਪਤਾ ਹੀ ਹੈਗਾ, ਪੀ ਟੀਐਮ ਪੀ ਨਹੀਂ, ਪਹਿਲਾਂ ਟਰਾਮ ਜਾਊਗਾ, ਹਾਂ ਟਰਾਮ ਟੀ ਪੀ ਐਮ ਹੈ ਨਾ। ਅੱਛਾ ਇੱਕ ਸ਼ਾਇਦ ਸਵਾਲ ਆਉਂਦਾ ਵੀ ਆਟੋ ਬੁਸ ਪਤਾ ਨਹੀਂ ਐਚ ਹੀ ਆ, ਹਾਂ ਕੋਈ ਕਿੱਦਾਂ ਕੁਛ ਕਹਿੰਦਾ, ਕਿਉਂਕਿ ਉਹ ਨਹੀਂ ਹੋਰ ਫੋਟੋ ਜਾਂਦਾ ਪਰ ਕਿਉਂਕਿ ਕਹਿੰਦਾ ਉਹ ਪ੍ਰਾਈਵੇਟ ਬੱਸ ਸਰਵਿਸ 'ਚ ਹੈ ਨਾ ਤਾਂ ਕਰਕੇ ਬੱਸ ਪਹਿਲਾਂ ਜਾਊਗੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ, ਬੱਸ ਤਾਂ ਕੋਈ ਪਹਿਲਾਂ ਜਾ ਹੀ ਨਹੀਂ ਸਕਦੀ। ਉਹ ਹੋਰ ਹੈ ਕੋਈ ਸਵਾਲ, ਮੈਂ ਤੁਹਾਨੂੰ ਫਿਰ ਦਿਖਾਉਣਾ ਕਿਤੇ ਹੈਗਾ ਉਹ। ਅੱਛਾ ਆਹ ਟਰਾਮ ਵਾਲਾ ਦੇਖ ਲਓ, ਟਰਾਮ ਨੂੰ ਪਹਿਲਾਂ ਭੇਜ ਦਿਓ। ਅੱਛਾ ਹੁਣ ਗੱਡੀਆਂ ਬਚੀਆਂ ਏ ਤੇ ਐਸ, ਇੱਕ ਸਿੱਧੀ ਇੱਕ ਖੱਬੇ, ਕਿਹੜੀ ਪਹਿਲਾਂ ਜਾਊਗੀ? ਏ ਜਾਊਗੀ ਕਿਉਂਕਿ ਹਾਂ ਜਦੋਂ ਵੀ ਦੋ ਗੱਡੀਆਂ ਹੈਗੀਆਂ ਇੱਕ ਸਿੱਧਾ ਤੇ ਇੱਕ ਖੱਬੇ ਪਾਸੇ, ਜਿਹੜੀ ਸਿੱਧੀ ਪਹਿਲਾਂ ਜਾਊਗੀ ਖੱਬੇ ਵਾਲੀ ਬਾਅਦ 'ਚ। ਉੱਦਾਂ ਵੀ ਆਪਾਂ ਕਹਿੰਦੇ ਨਾ ਫਰੰਟ ਵਾਲੇ ਨੂੰ, ਖੱਬੇ ਵਾਲੇ ਨੇ ਇੱਥੇ ਆ ਕੇ ਰੁਕ ਜਾਣਾ, ਫਰੰਟ ਵਾਲੇ ਨੂੰ ਪਹਿਲ ਦੇਣੀ, ਇੱਦਾਂ ਹੀ ਹੁੰਦਾ ਆਪਾਂ ਉੱਦਾਂ ਵੀ ਪੜ੍ਹਿਆ ਹੋਇਆ, ਇਹ ਹੋ ਗਿਆ। ਅਤੇ ਇਸ ਸਿਚੁਏਸ਼ਨ 'ਚ ਕਿਉਂਕਿ ਉੱਦਾਂ ਤਾਂ ਸਵਾਲਾਂ 'ਚ ਆਉਣਾ ਆਪਾਂ ਟਾਈਮ ਤਾਂ ਲਈ ਜਾਂਦੇ ਜ਼ਿਆਦਾ 'ਚ, ਟਰਾਮ ਭੇਜ ਦਿਓ ਪਹਿਲਾਂ, ਅਤੇ ਟਰਾਮ ਤੋਂ ਬਾਅਦ ਕੌਣ ਜਾਊਗਾ? ਜੀ ਜਾਊਗੀ, ਜੀ ਚੱਲ ਜੂਗੀ, ਕਿਉਂਕਿ ਪੀ ਦਾਰੇ ਪ੍ਰੈਚੀਡੈਂਸ ਆ ਤਾਂ ਇਹ ਦੋ, ਇੱਕ ਸਿੱਧੀ ਇੱਕ ਖੱਬੇ ਪਾਸੇ, ਤਾਂ ਇਹ ਆਪਣਾ ਹੋ ਗਿਆ, ਹਾਂ ਪੀ ਤੇ ਲਾਸਟ ਵਿੱਚ ਬੀ ਹੈ ਨਾ। ਅੱਛਾ ਇਹ ਮੈਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਦਾ, ਇੱਕ ਆਹ ਜਿਹੜੀ ਸਿਚੁਏਸ਼ਨ, ਹਾਂ ਉਹ ਮੈਂ ਜ਼ਰੂਰ ਦੱਸਦਾ, ਆਹ ਛੇਤੀ ਛੇਤੀ ਦੱਸ ਦਿੰਦਾ ਕਿਉਂਕਿ ਸਵਾਲਾਂ 'ਚ ਆਈ ਜਾਣੇ। ਇਹਦੇ ਵਿੱਚ ਟਰਾਮ ਪਹਿਲਾਂ ਚੱਲ ਗਈ ਹੈ, ਇਹ 'ਚ ਦੇਖੋ ਇੱਕ ਆਹ ਟ੍ਰੈਂਗਲ ਜਿਹਾ ਬਣਦਾ ਤਾਂ ਇੱਕ ਨੇ ਸੈਂਟਰ 'ਚ ਖੜਨਾ ਨਾ, ਤਾਂ ਜੇ ਤਾਂ ਇਹ ਸਿੱਧੀ ਜਾਂਦੀ ਹੁੰਦੀ ਫਿਰ ਤਾਂ ਟੀ ਤੇ ਇਕੱਠੀਆਂ ਚੱਲ ਜਾਣੀਆਂ ਸੀ, ਹੁਣ ਇਹ ਖੱਬੇ ਮੁੜਦੀ ਤਾਂ ਇਹ ਨੇ ਇੱਥੇ ਆ ਕੇ ਰੁਕ ਜਾਣਾ, ਜਿੱਦਾਂ ਹੀ ਰੁਕ ਗਈ ਆ ਟਰਾਮ ਜਾਣ ਤੋਂ ਬਾਅਦ ਇਹ ਇੱਥੇ ਰੁਕ ਗਈ ਆ, ਉਹ ਨੇ ਪਿੱਛੋਂ ਚੱਲ ਜਾਣਾ, ਉਹ ਚੱਲ ਗਿਆ ਤਾਂ ਐਮ ਦਾ ਖਾਲੀ ਹੋ ਗਿਆ, ਐਮ ਚੱਲ ਗਿਆ, ਲਾਸਟ ਵਿੱਚ ਏ ਨੇ ਫਿਰ, ਇੱਦਾਂ ਹੀ ਹੁੰਦਾ ਨਾ ਜਿਹੜਾ ਉਹ, ਤਾਂ ਟਰਾਮ ਏ ਨੇ ਸੈਂਟਰ 'ਚ ਖੜ ਜਾਣਾ, ਫਿਰ ਉਹ ਜਾਊਗੀ, ਫਿਰ ਐਮ ਜਾਊਗੀ, ਲਾਸਟ ਵਿੱਚ ਏ ਖਾਲੀ ਕਰੂਗਾ, ਤਾਂ ਯਾਦ ਕਰ ਲਿਓ ਇਹਨੂੰ, ਮੇਰੇ ਹਿਸਾਬ ਨਾਲ ਇਹ ਕਲੀਅਰ ਹੈ। ਅੱਛਾ ਪਹਿਲਾਂ ਤੁਹਾਨੂੰ ਉਹ ਫੋਟੋ ਦਿਖਾ ਦੇਵਾਂ ਜੇ ਉਹ ਜਿਹੜਾ ਕਿਹੜੀ ਗੱਡੀ ਹੈਗੀ ਆ ਇਹਦੀ, ਆਹ ਇਹਦੀਆਂ 6 ਫੋਟੋਆਂ, ਚਾਹੇ ਤੁਸੀਂ ਸੇਵ ਵੀ ਕਰਨੀ ਤਾਂ ਕਰ ਲਿਓ। ਪਹਿਲਾਂ ਆਹ ਸਿਚੁਏਸ਼ਨ ਹੈ ਨਾ, ਇਹ 'ਚ ਆਰ ਦੇ ਸੱਜੇ ਪਾਸੇ ਐਨ ਹੈ, ਆਰ ਦੇਵੇ ਦਾਰੇ ਲਾ ਪ੍ਰੈਚੀਡੈਂਸ ਆ ਐਨ, ਯਾਦ ਕਰ ਲਓ ਸਵਾਲ ਇਹ ਆਣਾ, ਆਰ ਨੇ ਪਹਿਲ ਦੇਣੀ ਹੈ ਇਹਨਾਂ ਨੂੰ ਕਿਉਂਕਿ ਇਹ ਸੱਜੇ ਪਾਸੇ ਹੈ, ਠੀਕ ਹੈ। ਫਿਰ ਏ ਦੇ ਸੱਜੇ ਪਾਸੇ ਕੌਣ ਹੈ? ਆਰ ਹੈ, ਇਹ ਦੇਵੇ ਦਾਰੇ ਪ੍ਰੈਚੀਡੈਂਸ ਆ ਆਰ। ਐਨ ਦੇ ਸੱਜੇ ਪਾਸੇ ਕੌਣ ਹੈ? ਏ ਹੈ, ਇਹ ਐਨ ਦੇਵੇ ਦਾਰੇ ਦੇ ਪ੍ਰੈਚੀਡੈਂਸ ਆ ਏ ਗੱਡੀ ਨੂੰ, ਪਰ ਚੱਕਰ ਕਿੱਦਾਂ ਚੱਲੂਗਾ, ਕਿੱਦਾਂ ਐਨ ਨੇ ਪਹਿਲ ਤਾਂ ਦੇਣੀ ਹੈ ਇਹਨੂੰ ਪਰ ਸੈਂਟਰ 'ਚ ਆ ਕੇ, ਹਾਂ ਤਾਂ ਕਰਕੇ ਪਹਿਲ ਦੇਖੋ ਸਾਰਿਆਂ ਨੇ ਦੇਣੀ ਇੱਕ ਦੂਜੇ ਨੂੰ, ਪਰ ਇਹ ਥੋੜ੍ਹਾ ਜਿਹਾ ਐਨ ਨੂੰ ਚਾਂਸ ਹੈਗਾ ਤੁਰਨ ਦਾ ਸੈਂਟਰ ਤੱਕ ਆਉਣ ਦਾ, ਫਿਰ ਐਨ ਸੈਂਟਰ 'ਚ ਆ ਗਿਆ ਤੇ ਇੱਥੇ ਹੁਣ ਇਹ ਐਨ ਤੁਰ ਪਿਆ, ਦੇਖੋ ਤੀਸਰੀ ਫੋਟੋ ਆ ਗਈ ਨਾ, ਐਨ ਸੈਂਟਰ 'ਚ ਆ ਗਿਆ, ਸੈਂਟਰ 'ਚ ਆ ਕੇ ਏ ਨੂੰ ਪਹਿਲ ਦੇਣੀ ਹੈ, ਹੁਣ ਇੰਨੇ ਇੰਨੇ ਨਾਲ ਸੈਂਟਰ ਆਉਣ ਨਾਲ ਆਰ ਦਾ ਸੱਜਾ ਖਾਲੀ ਹੋ ਗਿਆ, ਹੁਣ ਇੰਪ ਨਿਆਰੇ ਕਰਤਾ, ਪਹਿਲਾਂ ਐਨ ਨੇ ਇੰਪ ਨਿਆਰੇ ਕੀਤਾ, ਐਂਟਰੀ ਕੀਤਾ, ਸਿਰਫ ਇੰਪ ਨਿਆਰੇ ਕੀਤਾ, ਅਤਰਾਵਰ ਸਾਰੇ ਨਹੀਂ ਕੀਤਾ, ਐਨ ਸੈਂਟਰ 'ਚ ਆ ਕੇ ਏ ਨੂੰ ਪਹਿਲ ਦੇਣੀ ਹੈ, ਹੁਣ ਆਰ ਦਾ ਸੱਜਾ ਖਾਲੀ ਹੋ ਗਿਆ, ਆਰ ਨਿਕਲ ਗਿਆ, ਇਹ ਆ ਦੇਖੋ ਆਹ ਫੋਟੋ 'ਚ ਆਰ ਨਿਕਲ ਗਿਆ, ਹੁਣ ਜਿੱਦਾਂ ਆਰ ਨਿਕਲਿਆ ਏ ਦਾ ਸੱਜਾ ਪਾਸਾ ਖਾਲੀ ਹੋ ਗਿਆ, ਏ ਨਿਕਲ ਗਿਆ, ਹੁਣ ਐਨ ਦਾ ਸੱਜਾ ਪਾਸਾ ਖਾਲੀ ਹੋ ਗਿਆ, ਲਾਸਟ ਵਿੱਚ ਇਹਨੇ ਕਨਕਲੂਜ਼ਨ ਕਰਤਾ। ਇਸ ਫੋਟੋ ਨੂੰ ਮੈਂ ਫਿਰ, ਹਾਂਜੀ ਪੁੱਛ ਲਓ ਜੀ, ਇਹ ਹਾਂਜੀ ਹਾਂਜੀ ਕਾਲੀ ਜਿਹੜੀ ਗੱਡੀ ਇੱਦਾਂ ਟ੍ਰੈਂਗਲ ਖੱਬੇ ਮੁੜਦੀ ਹੁੰਦੀ ਨਾ, ਉਹ ਲਾਸਟ 'ਚ ਹੀ ਜਾਂਦੀ ਹੁੰਦੀ ਹੈ, ਜਿਹੜੀ ਖੱਬੇ ਮੁੜਦੀ, ਹੁਣ ਆਹ ਦੇਖ ਲਓ ਕਿੱਦਾਂ ਚੱਲਿਆ, ਪਹਿਲੀ ਫੋਟੋ 'ਚ ਤਾਂ ਇਹ ਆਹ ਹੋ ਗਏ 3 ਸਿਚੁਏਸ਼ਨ, ਹੁਣ ਚੱਲਿਆ ਕਿੱਦਾਂ, ਸਭ ਤੋਂ ਪਹਿਲਾਂ ਐਨ ਸੈਂਟਰ 'ਚ ਇੰਪ ਨਿਆਰੇ ਹੋ ਗਿਆ, ਫਿਰ ਆਰ ਨਿਕਲ ਗਿਆ, ਫਿਰ ਏ ਨਿਕਲ ਗਿਆ, ਲਾਸਟ 'ਚ ਐਨ ਨਿਕਲ ਗਿਆ, ਕਲੀਅਰ ਹੈ ਗੱਲ? ਭਾਜੀ ਇਹਦੇ ਵਿੱਚ ਐਨ ਜਿਹੜੀ ਪਹਿਲ ਦੇ ਰਹੀ ਹੈ ਨਾ ਆਰ ਨੂੰ, ਹਾਂ ਆਰ ਨੂੰ ਥੋੜੀ ਪਹਿਲ ਦੇ ਰਹੀ ਹੈ, ਕਿੱਦਾਂ ਦੇ ਰਹੀ ਹੈ ਆਰ ਨੂੰ ਪਹਿਲ, ਹਾਂ ਐਨ ਨੇ ਪੇ ਇਹਨੂੰ ਪਹਿਲ ਦੇਣੀ ਪਰ ਸੈਂਟਰ 'ਚ ਆ ਕੇ, ਸੈਂਟਰ 'ਚ ਆ ਕੇ, ਹਾਂ ਸਾਰਿਆਂ ਨੇ ਇੱਕ ਦੂਜੇ ਨੂੰ ਪਹਿਲ ਦੇਣੀ, ਮਾੜਾ ਜਿਹਾ ਇਹਨੂੰ ਮੌਕਾ ਮਿਲਦਾ ਵੀ ਇਹ ਸੈਂਟਰ 'ਚ ਆ ਕੇ ਪਹਿਲ ਦੇਵੇ, ਜੇ ਇੱਦਾਂ ਦਾ ਨਹੀਂ ਤਾਂ ਚੱਲਣਾ ਹੀ ਨਹੀਂ ਸੀ ਨਾ, ਤਾਂ ਗੱਲ ਕਲੀਅਰ ਹੈ ਨਾ ਸਾਰਿਆਂ ਦੀ, ਸਭ ਤੋਂ ਸ਼ੁਰੂ ਕਿਹਨਾਂ ਕੀਤਾ, ਇੰਪ ਨਿਆਰੇ ਕੀਤਾ ਹੈ ਐਨ ਨੇ, ਪਰ ਖਤਮ ਅਤਰਾਵਰ ਸਾਰੇ ਲਾਸਟ 'ਚ ਕਿਹਨਾਂ ਕੀਤਾ ਹੈ, ਖਤਮ ਵੀ ਐਨ ਨੇ ਹੀ ਕੀਤਾ ਹੈ, ਸਭ ਤੋਂ ਪਹਿਲਾਂ ਕ੍ਰੋਸ ਕਿਹਨਾਂ ਕੀਤਾ ਹੈ ਆਰ ਨੇ, ਬਸ ਬਾਕੀ ਤਾਂ ਤੁਹਾਨੂੰ ਕਹਾਣੀ ਪਤਾ ਲੱਗ ਗਈ ਇਹ 'ਚ ਹੈ ਨਾ, ਆਹ ਸਿਚੁਏਸ਼ਨ ਹੈਗੀ ਆ, ਨਹੀਂ ਤਾਂ ਮੈਂ 6 ਦੀ 6 ਫੋਟੋਆਂ ਤੁਹਾਨੂੰ ਸੈਂਡ ਕਰ ਦੂੰਗਾ, ਠੀਕ ਹੈ ਜੀ, ਗਰੁੱਪ ਦੇ ਵਿੱਚ ਇਹ ਹੋ ਗਿਆ। ਅਤੇ ਬਾਕੀ ਤਾਂ ਚਲੋ ਹੈਗਾ, ਆਹ ਦੋ ਫੋਟੋ ਆਪਾਂ ਉੱਦਾਂ ਯਾਦ ਕੀਤੀਆਂ ਹੋਈਆਂ, ਇਹ ਕਿੱਧਰ ਗਈ ਫੋਟੋ, ਇੱਕ ਆਹ ਅਤੇ ਇੱਕ ਆਹ, ਇਹ ਤਾਂ 5-5 ਦੀਆਂ ਦੋ ਹੀ ਆ ਨਾ, ਇੱਕ 'ਚ ਏ ਈ ਵੀ ਐਚ ਸੀ ਏ ਤੋਂ ਸ਼ੁਰੂ ਹੁੰਦਾ ਹੈ, ਇੱਕ 'ਚ ਸੀ ਏ ਐਲ ਆਰ ਈ
सी तो शुरू हुंदा है ना, ये तो आप पैदा याद कर लेना। सी वाला तो याद करना सौखा, कैलरी के नाते इंदर याद हो जाएगा। हाँ कैलरी याद कर लो, ए ए ई वी एच सी, अपना कोई तरीका देख लो। पर इस एक सवाल आंदा हैगा, इहदे विच ही आंदा, इहदे विच आंदा है शायद कि जिहड़ा वी है ना, देखो ए ई वी एच सी इस फोटो च ही है कि वी ने दारे प्रेजिडेंसा सी इदा कुछ कहिंदा कि दूसरी फोटो च मैनूं हुण याद नहीं आंदा भाई कि सवाल हैगा। चलो आजूगा कोई गल, देख लेने मैं सवाल केड़ा है वो। हाँ सी ए एल आर ई ऐदा ही ना च, तो आप कहे वह कहूगा ई ने पहल देनी है ए नू, ऐदा कहता वह। आप कहने सी ए एल ए पहला आ गया तो ई ए नू पहल देगा, नहीं ई दे सज्जे पासे कौन है, आर एल ते आर ई है। हाँ पर उन्होंने इन्होंने पासे रुकना तो ऑटोमैटिक ही ए पहला चल जूगी, तो ई देवेदारे प्रेजिडेंसा ए गलत है सवाल, यह हैगा तो पहला जाना पर ई ने ए वास्ते नहीं रुकना, वो तो चक्कर इस करके पै गया जे बाई चांस आ दो गड्डिया ना होंगे तो ए वास्ते नहीं रुकना सी, ई ने हरी गड्डी ने लाल वास्ते नहीं रुकना सी, नहीं तो पर उन्होंने आर करके रुकना पैना, एल ने हुण ए करके रुकना, तो करके कहानी समझ गए ना सवाल, यह एक ये सवाल थोड़ा जिहा गलत हुंदा हुंदा, शुरू कितों हुंदा सी ए एल आर ई। गल क्लीयर है सारा दे, करिए सकदा शुरू फिर। चलो सब तो पहला किया अतसेरा, फिर किया जी एस एम पी की प्रेसीडेंस, किसी भी ऐप चो कर लो है ना, कोई जरूरी नहीं, पर इचो कर लो मेरे हिसाब न सारे आप इचो ही करते हैं, इचो कर लो, बाकी कोई भी ऐप चो कर लो वधिया ही वधिया है। चलो जी ये हो गया सिमलत सोने की एग्जाम में बस कह दा। चलो जी ਇਹਦੇ ਵਿੱਚ ਕੀ ਹੈ, ਪਹਿਲਾਂ ਸਵਾਲ ਹੀ ਪੜ੍ਹਦੇ ਹਾਂ ਬਾਕੀ ਗੱਲਾਂ ਬਾਅਦ 'ਚ ਦੇਖਾਂਗੇ। ਸਕੁੰਦੋਲੇ ਨੋਰਮੇ ਦੇ ਪੇਜੈਂਸ ਇਨ ਫਿਗੂਰਾ, ਫਿਗੂਰਾ ਤੋਂ ਬਾਅਦ ਸਾਰੇ ਸਵਾਲ ਪੜ੍ਹਨੇ। ਵੀ ਕੋਲੋ ਏ ਪਾਸਾ ਪਰ ਪ੍ਰੀਮੋ, ਉਦਾਂ ਤੁਹਾਨੂੰ ਪਤਾ ਆਰ ਏ ਸੀ ਬਣ, ਹਾਂ ਇਹ ਤਾਂ ਸਿੰਪਲ ਹੈ ਸਵਾਲ, ਆਰ ਏ ਸੀ, ਬਾਕੀ ਸਾਨੂੰ ਪਤਾ ਲੱਗਿਆ ਸੀ ਉਲਤੀਮੋ, ਏ ਜਾਊਗੀ ਦੋਪੋ ਆਰ ਪ੍ਰੀਮਾ ਸੀ, ਹਾਂ ਇਹ ਤੇ ਆਪਾਂ ਜ਼ਿਆਦਾ ਡਿਸਕਸ ਨਹੀਂ ਕਰਦੇ ਹੈ ਨਾ। ਚਲੋ ਇਹ 'ਚ ਕੌਣ ਜਾਊਗਾ ਉਦਾਂ ਦੇਖ ਲਓ, हाँ टी ते बी कठिया, फिर लास्ट च कौन जाऊगा ए ते सी, हाँ ए ते सी बाद च मतलब ए फिर बाद च सी, ठीक है। सवाल की कहिंदा है, वी कोलो ए देवेदारे ला प्रेसीडेंसा, ए पहल दऊगा मतलब काली गड्डी पहल दऊगी ट्राम नू ते बी नू, वेरो सही गल है, बाकी थोड़ा जा रोक के जे दे करना, इहदे विच भी याद रखना है ए ते एच ने तो रुकना है, नीली ते लाल ने तो रुकना क्योंकि दारे प्रेसीडेंसा दो रह गईयां, आर ते सी कौन मुड़ूगा पहला, जे आर जाऊगी तो आर दे दस्तरा च नहीं सी बनता पाया, हाँ सी दे दस्तरा कौन है, इन्हें तो रुकना ही, हाँ तो सी फिर आर फिर ए ते एच चो कौन जाऊगा, ए पहला एच जाऊगी, ठीक है। सवाल की है सी देवे अटेंडरे इल ट्रांजिट दी एच, मतलब सी अटेंड करूगा मतलब पहल दऊगा मतलब बाद च जाऊगा, सी अटेंड किनू करूगा एच नू, सी एच नू अटेंड करूगा, नहीं सी ने किसी भी अटेंड करना, फालतू सी ने सब ट्रक ने सब तो पहला जाना, फालतू जी सीधी जानी तुसी आप ही देखो ना, आ सीधी जा रही है हाँ। इन्हें खब्बे जाना, ये सज्जे पासे एच दे सज्जे पासे नहीं ए है, हाँ एच ये सज्जा पासा केड़ा है, आहा आ सारा सज्जा है, ठीक है ना, तो ये हो गया अपना सवाल, ठीक है आ उही सवाल आ गया। हुण पहला सवाल पढ़ते बाकी गल्लां ते, एन इंपेनिया एन इंटर करूगा इंक्रोचो च उल्टिमो, एन प्रीमो इंपेनियारे करूगा, इंटर सब तो पहला करना पर आखिर च क्योंकि खब्बे मुड़ना है ना, वह हमेशा आखिर च ही निकलता हुंदा, खब्बे पासे च यही प्रॉब्लम है क्योंकि उन्होंने पहल देनी पैंदी सामने वाले नूं, तो उल्टिमो नहीं प्रीमो इंपेनियारे। सवाल आ जाने होर, इच ई सी एल बनूगा ना, पर कौन टेंपोरानिया मेंते तो कोई है ही नहीं, कट्ठे वाला तो सीन लगता नहीं सानू, कोई कौन टेंपोरानिया मेंते कोई भी नहीं है, गलत उदा ई सी एल। चलो इहदे विच उदा देख लैने टी चल गई पहला है ना, फिर कौन जाऊगा ए आऊगा तो फिर सेंटर च रुक जूगा, फिर उस तो बाद कौन जाऊगा ओ, फिर एम लास्ट विच ए जाऊगा, बस सही है। ए मतलब ए गड्डी कड़ी है, ए पीली गड्डी, पीली गड्डी देवे दारे ला प्रेसीडेंसा अल त्राम, ठीक है। मानो नल वी कोलो एम, एम नु पहल नहीं देना ए ने, हाँ ए ट्राम तो चली गई लास्ट, तो गड्डियां तीन ही बचियां, ए ने सेंटर च आके इत्थे रुक जाना ट्राम चलने तो बाद,
एम वास्ते रुकना पैना है, जी उही उच्च सीगी का है ना, वो रुकना ही पैना हाँ है एम वास्ते रुकना पैना, ताही तो लास्ट जाऊगा यह, रुकना ही पैना है। ये सवाल ठीक है पर एक कहता फालसो है, मानो नाल भी कोल एम नूं भी पहल देनी पैनी। ठीक है इच सेम सिचुएशन है, बस इच डी ते एन इकट्ठियां चल जानियां, बाकी सारे सवाल उही है। ठीक है ना, सवाल देखते हैं। वी कोलो बी, बी यानी कि काली गड्डी, उच एन ए का नाम इत्थे बी है, सिचुएशन सेम है। वी कोलो बी देवे इंपनियारे पेर उल्टिमो, बी आखिर चुल करूंगा, पहला भी इदी कहता सी नहीं, बी इंपनियारे पेर प्रीमो ए फेरमा अल चैंत्रो। अच्छा ये सब तो पहला कौड़ी जाऊगी डी, हाँ डी पी बी एन, बस सूबी तो मुड़ दी है। सूबी तो मुड़ दी तो कहता पी पो पसारे प्रीमा दल बी, पी पहला जा सकता है बी तो, सही है ना, क्योंकि डी पी बी पी पहला ही जाता है बी तो, जा सकता पहला बी तो फिर ओही सवाल फिर अगर डी ते एन कट्ठे कहिंदा बी नल इंपनियारे इंक्रोचो, बी एंटर करन वेले चौराहे च देवे फरमारसी अल चेंत्रो दी एसओ, इहदे सेंटर च खड़ना पऊगा, काली गड्डी नूं खड़ना पऊगा ना सेंटर च, क्योंकि जदों आपां खब्बे मुड़दे आ ना सानूं रुकना ही पैंदा हुंदा ज्यादातर जद तक सामणों गड्डियां आई जांदियां है ना। अच्छा इच सवाल आंदा उह इह कौन जाऊगा पहला, एच दे सज्जे पासे बी नहीं गा, हाँ बी एच सी, ठीक है सवाल की है, हाँ उही सवाल आ गया जिहड़ा मैं तुहानूं दस्सिया सीगा। वी कोलो एच आ ला प्रेसिडेंस, एच रखदा है पहला आ ला सुल सी, इन्नी गल ठीक है, एच रखदा है पहल सी ते इन्ने सवाल तो ठीक है। अगे कहिंदा इन क्वांटो है आतोबुस, क्योंकि यह जदों आतोबुस है इस करके पहल रखदा है, हाँ यह सवाल बहुत कंफ्यूज करता है, बस करके नहीं पहल रखता, बस पहल क्यों रखता, क्योंकि ये दस्तरा इस करके पहल रखता, बस होने करके कोई इन पहल नहीं हैगी। ये सवाल फालसो है, इसका स्क्रीनशॉट लेके रख लो। ठीक है जी, ये जिदा ओदा अलग अलग हुंदा जिहड़ी या तो विंडो की जिहड़ी हुंदी ना, विंडो की हुंदी थले थले स्पेस बार दे नाल, उहनू दब लैना, उपर एक स्टंपा नाम का या प्रिंट नाम का उपर उपर हुंदा सज्जे पासे जिथे उपरले खूंजे जो सज्जे पासे तीन चार ओर चढ़ के स्टंपा लिखा होना या प्रिंट लिखा होना, दोनों कट्ठे दबने, मैं तुहानू शॉर्टकट भेज दूंगा तो ठीक है ना, विंडो की ते प्रिंट वाला। ठीक है जी केड़ा कहते तुसीं, दोबारा एक ना बोलो, अच्छा आ ले लो, ये सवाल फालसो है, बस करके नहीं गा यह पहल तो हैगी है पर गलत है, क्लियर है गल सारे दे, बस करके नहीं पहल है, सज्जे होने करके पहल है, ये कहता बस होने करके पहल है, माइक थोड़ा जा ऑफ कर लो अपना। डी पी बी एन इच की कहता है, फिगूरा पासा नो पेर प्रीमी इन डिफरेंटे मेंते, कोई फर्क नहीं पैंदा बी ते डी, बी ते डी कोई फर्क नहीं पैंदा, ऐदा किदा हो सकदा, उदां ही सवाल कोई फर्क नहीं पैंदा, पहला जाऊंगे बी ते डी, हाँ डी पी बी एन, फिर उही आ गया सवाल, डी पासा प्रीमा दैली अल्त्री बी कोले, डी पहला जाऊगा दैली अल्त्री बी कोले, सही है डी पी बी एन, सही है चलो जी अगे चलिए, फिर उही डी पी बी एन आ गया। ਇੱਦਾਂ ਚੈਪਟਰ ਵਾਈਜ਼ ਕਰਨ ਦਾ ਇਹ ਫਾਇਦਾ ਹੁੰਦਾ ਤੁਹਾਡੇ ਉਹ ਗੱਲ ਕਲੀਅਰ ਹੋ ਜਾਂਦੀ, ਐਨ ਦੇਵੇ ਪਸਾਰੇ ਪੇਰ ਉਲਤੀਮੋ, ਐਨ ਦੇਵੇ ਪਸਾਰੇ ਪੇਰ ਉਲਤੀਮੋ ਆਖਰ ਚ ਜਾਊਗਾ ਫੇਰ, ਇਹ ਐਸ ਬੀ ਐਲ ਡੀ ਸੌਖਾ ਹੀ ਹੈ ਹਨਾ, ਸਵਾਲ ਕੀ ਹੈ ਐਸ ਬੀ ਡੀ ਐਲ, ਇੱਥੋਂ ਗਲਤ ਹੋ ਗਿਆ, ਕੌਨ ਟੈਂਪੋਰਾਨੀ ਹੈ ਮੈਂ ਤੇ, ਇੱਥੋਂ ਤਾਂ ਜਮੇ ਗਲਤ ਹੋ ਗਿਆ, ਇੱਕ ਇੱਕ ਸਵਾਲ ਰੱਟ ਹੋਏ ਨਾ, ਸਵਾਲ ਕਰੋ ਵੱਧ ਤੋਂ ਵੱਧ, ਇੱਕ ਇੱਕ ਰੱਟ ਹੋਣ, ਜਦੋਂ ਮੈਨੂੰ ਰੱਟ ਹੋ ਗਿਆ ਤੁਹਾਨੂੰ ਰੱਟ ਹੋ ਜਾਣਾ, ਠੀਕ ਹੈ ਨਾ, ਟੈਨਸ਼ਨ ਨਹੀਂ ਲੈਣੀ, ਟੀ ਪਾਸਾ ਫਿਰ ਉਲਤੀਮੋ ਆਰ ਬੀ ਡੀ ਟੀ, ਟੀ ਪਾਸਾ ਫਿਰ ਉਲਤੀਮੋ ਆਰ ਪਾਸਾ ਫਿਰ ਪ੍ਰੀਮੋ, ਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਤੇ ਕੰਮ ਗੱਲ ਕਰਨਾ। ਅੱਛਾ ਉਹੀ ਆ ਗਿਆ, ਕੌਣ ਪਹਿਲਾਂ ਜਾਊਗਾ ਸਭ ਤੋਂ ਪਹਿਲਾਂ ਜਾਂਦੀ, ਹਾਂ ਬਸ ਇਹ ਤਾਂ ਤੁਹਾਨੂੰ ਯਾਦ ਹੋਣਾ ਚਾਹੀਦਾ, ਇਹ ਚ ਟਰੱਕ ਪਹਿਲਾਂ ਜਾਂਦਾ ਹੈ, ਬਸ ਟਰੱਕ ਤੇ ਬਾਅਦ ਹਰੀ ਗੱਡੀ, ਫਿਰ ਦੋ ਰਹਿਣੀਆਂ ਏ ਤੇ ਐਚ, ਇਹ ਸਿੱਧੀ ਜਾਂਦੀ ਤਾਂ ਐਚ ਖੱਬੇ ਮੁੜਦੀ ਤਾਂ ਲਾਸਟ ਚ, ਤੇ ਪਤਾ ਹੀ ਹੈ ਆਰ ਦੇਵੇ ਅਟੈਂਡਰ, ਆਰ ਅਟੈਂਡ ਕਰੂਗਾ ਐਚ ਨੂੰ, ਆਰ ਹਰੀ ਗੱਡੀ ਅਟੈਂਡ ਕਰੂਗੀ ਐਚ ਨੂੰ, ਨਹੀਂ ਆਰ ਅਟੈਂਡ ਕਰੂਗੀ ਸੀ ਨੂੰ, ਮਤਲਬ ਸੀ ਜਾਊਗੀ ਤਾਂ ਹੀ ਉਹ ਜਾਊਗੀ,
ਇਹ ਕੀ ਕਹਿੰਦਾ ਇਹ ਆਰ ਏ ਸੀ ਇਹ ਤਾਂ ਦੇ ਹੋਣਾ ਨਾ ਆਰ ਏ ਸੀ ਕਾਰ ਦਾ ਉਲਟਾ, ਜਿੱਦਾਂ ਕਾਰ ਕਹੀਏ ਉਹਦਾ ਉਲਟਾ ਆਰ ਏ ਸੀ। ਬਸ ਇੱਦਾਂ ਯਾਦ ਕਰ ਲਓ ਤੇ ਜਿੱਦਾਂ ਤੁਹਾਨੂੰ ਯਾਦ ਰਹਿੰਦਾ ਆਰ ਦੇਵੇ ਅਟੈਂਡਰ ਏ ਅਟੈਂਡ ਕਰੂਗਾ ਆਰ ਕਿਸੇ ਨੂੰ ਫਾਲਸ ਆਰ ਪਹਿਲਾਂ ਜਾਊਗਾ। ਸੀ ਅਟੈਂਡ ਕਰੂਗਾ ਦੋਨਾਂ ਨੂੰ। ਚਲੋ ਅੱਗੇ ਚੱਲੀਏ ਥੋੜ੍ਹਾ ਛੇਤੀ ਕਰ ਦਿੰਦੇ ਹੁਣ ਇਹਦੇ ਵਿੱਚ ਸੀ ਐਲ ਏ ਤੇ ਸੀ ਇਕੱਠੇ ਲਾਸਟ ਵਿੱਚ ਡੀ ਇੱਦਾਂ ਜਾਊਗਾ। ਸੀ ਤੇ ਏ ਪਾਸਾ ਨੋ ਕੌਣ ਤੈਂਪਰਾਣੀਆਂ ਮੈਂ ਤੇ ਸੀ ਤੇ ਏ ਲਾਲ ਤੇ ਹਰੀ ਇਕੱਠੀਆਂ ਜਾਊਗੀਆਂ ਦੋਪੋ ਬਾਅਦ ਵਿੱਚ ਐਲ ਦੋ ਵੇਰੋ ਨਾ ਠੀਕ ਹੈ। ਹਾਂਜੀ ਵੇਰੋ ਉਹੀ ਪਤਾ ਕਹਾਣੀ ਦਾ ਸਾਰੀ ਦਾ ਹੈ ਨਾ ਨੀ ਜਾਊਂਗੀ ਏ ਗੱਭੇ ਰੁਕ ਜਾਊਂਗੀ ਫੇ ਓ ਜਾਊਂਗੀ ਫੇ ਐਮ ਐਮ ਹਾਂ ਬਸ ਲਾਸਟ ਵਿੱਚ ਏ ਖਾਲੀ ਕਰੂਗੀ। ਤੁਤੀ ਈ ਵੀ ਕੋਲੀ ਦੇਵਨੋ ਉਜ਼ਾਰੇ ਪ੍ਰੂਡੈਂਸਾ ਨੈਲ ਅਤਰਾਵੈਰਸਾਰ ਲੋ ਸਾਰੀ ਗੱਡੀ ਸਮਝਦਾਰੀ ਵਰਤੂ ਉਹ ਤਾਂ ਹੈ ਹੀ ਆ। ਅੱਛਾ ਇਹਦੇ ਵਿੱਚ ਐਚ ਪਹਿਲਾਂ ਜਾਊਗੀ ਐਚ ਡੀ ਬੀ ਐਲ ਹੈ ਨਾ ਡੀ ਦੇਵੇ ਦਾਰੇ ਲਾ ਪ੍ਰੈਜੀਡੈਂਸ ਐਚ ਡੀ ਪਹਿਲ ਦਊਗਾ ਐਚ ਨੂੰ ਆਹੋ ਸੱਜੇ ਪਾਸੇ ਉਹਦੇ ਐਚ ਬੀ ਐਚ ਡੀ ਜਿਹੜਾ ਪਹਿਲਾਂ ਆ ਗਿਆ ਉਹ ਪਹਿਲ ਰੱਖਦਾ ਜਿਹੜਾ ਬਾਅਦ ਚਾਹੂਗਾ ਪਹਿਲ ਦਊਗਾ। ਇੱਥੇ ਤਾਂ ਨਾ ਟਾਣਾ ਐਲ ਏ ਸੀ ਐਲ ਏ ਸੀ ਏ ਸੀ ਐਲ ਹਾਂ ਏ ਸੀ ਐਲ ਏ ਸੀ ਐਲ ਕਿਉਂਕਿ ਆਪਾਂ ਇਹ ਉਹ ਚ ਪਹਿਲੇ ਸ਼ੁਰੂ ਚ ਜਦੋਂ ਅਸੀਂ ਦੇਖਿਆ ਸਾਂਗੀ ਦੀ ਫੋਟੋ ਬਣਾਈ ਹੋਈ ਆਰ ਬੀ ਡੀ ਟੀ ਵੇਰੋ ਆਪਾਂ ਜੀ ਆਰ ਬੀ ਡੀ ਟੀ ਇੱਥੇ ਤਾਂ ਆਪਾਂ ਜ਼ਿਆਦਾ ਟਾਈਮ ਨਹੀਂ ਲਾਂਦੇ ਇਹ ਐਚ ਡੀ ਬੀ ਐਚ ਡੀ ਐਚ ਡੀ ਬੀ ਵੇਰੋ ਹੈ ਨਾ ਐਚ ਡੀ ਬੀ ਉਦਾਂ ਵੀ ਦੇਖ ਲਓ ਮੰਨ ਲਓ ਜੇ ਆਪਾਂ ਡੀ ਤਾਂ ਬਸ ਸਹੀ ਹੈ ਬੀ ਨੇ ਕਿਹਨੂੰ ਪਹਿਲ ਦੇਣੀ ਹੈ ਡੀ ਨੂੰ ਬੀ ਦੇ ਸੱਜੇ ਪਾਸੇ ਡੀ ਚਲੋ ਐਚ ਡੀ ਬੀ ਇਹ ਤਾਂ ਕੋਈ ਜ਼ਿਆਦਾ ਨਹੀਂ ਐਸ ਬੀ ਟੀ ਬੀ ਟੀ ਐਸ ਹਾਂ ਚਲਾ ਕੇ ਜ਼ਰੂਰ ਦੇਖ ਲੈਣਾ ਬੀ ਦੇ ਸੱਜੇ ਪਾਸੇ ਕੋਈ ਨਹੀਂ ਗਾ ਫਿਰ ਗੱਡੀ ਘੁਮਾ ਦੋ ਚਾਹੇ ਪਹਿਲਾਂ ਪਹਿਲੀ ਗੱਡੀ ਨੂੰ ਚਲਾ ਕੇ ਜ਼ਰੂਰ ਦੇਖ ਲਿਆ ਕਰੋ ਮਾੜਾ ਜਿਹਾ ਵੀ। ਅੱਛਾ ਅੱਛਾ ਮੈਂ ਫਿਰ ਕਰਤਾ ਕਿ ਐਸ ਬੀ ਟੀ ਹਾਂ ਬਸ ਉੱਥੇ ਨਾ ਆਰਾਮ ਨਾਲ ਸਵਾਲ ਦੇਖਿਆ ਕਰੋ ਕਲਿੱਕ ਫਿਰ ਅੱਗੇ ਜਾਓ ਬਸ ਇੱਕ ਵਾਰੀ ਕਰੋ ਬਾਲਾ ਬਾਰ ਬਾਰ ਜਾਣ ਦੀ ਲੋੜ ਨਹੀਂ ਪਹਿਲਾਂ ਤਸੱਲੀ ਨਾਲ ਪੜ੍ਹ ਲਓ ਸਵਾਲ ਨੂੰ ਕਲਿੱਕ ਕੀਤਾ ਬਾਅਦ ਚੋਂ ਛੇੜਨ ਦੀ ਲੋੜ ਹੀ ਨਹੀਂ ਠੀਕ ਹੈ ਨਾ ਟਾਈਮ ਲਓ ਉੱਥੇ ਟਾਈਮ ਅੱਧਾ ਘੰਟਾ ਤਾਂ ਮੁੱਕਦਾ ਨਹੀਂ ਦੋਸਤ ਕਹਦੇ ਹੋ ਜਾਂਦੇ ਹੈ ਨਾ ਕਿਉਂਕਿ ਬਾਅਦ ਚੋਂ ਜਦੋਂ ਦੁਬਾਰਾ ਜਾਂਦੇ ਜਿੰਨਾ ਕੁ ਸੁਣਿਆ ਵੀ ਜਦੋਂ ਦੁਬਾਰਾ ਆਪਾਂ ਛੇੜਛਾੜ ਕਰਦੇ ਤਾਂ ਸ਼ਾਇਦ ਗਲਤ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਅਤੇ ਮੇਰੇ ਹਿਸਾਬ ਨਾਲ ਤਾਂ ਇੱਦਾਂ ਹੀ ਕਰਿਓ ਤੁਸੀਂ ਬਾਕੀ ਆਪਣਾ ਆਪਣਾ ਤਰੀਕਾ ਹੁੰਦਾ ਆਰਾਮ ਨਾਲ ਸਵਾਲ ਪੜ੍ਹਿਆ ਕਲਿੱਕ ਕੀਤਾ ਵੇਰੋ ਫਾਲਸ ਕੀ ਹੈ ਫਿਰ ਅਗਲੇ ਸਵਾਲ ਤੇ ਜਾਓ ਬਸ ਲਾਸਟ 'ਚ ਚੈੱਕ ਕਰ ਲਿਓ ਕੋਈ ਰਿਹਾ ਤਾਂ ਨਹੀਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਠੀਕ ਹੈ ਨਾ ਜੋ ਹੋਊਗਾ ਵਧੀਆ ਹੀ ਹੋਊਗਾ ਅਤੇ ਉਹ ਦੇਵੇ ਅਤੇਂਦਰੇ ਕੇ ਪਾਸੀਨੋ ਇਲ ਤਰਾਮ ਏ ਇਲ ਵੀ ਕੋਲੋ ਐਮ ਉਹ ਦੇਵੇ ਅਟੈਂਡਰੇ ਅਟੈਂਡ ਕਰੂਗਾ ਕਿ ਪਾਸਾ ਨੂੰ ਤਰਾਮ ਤੇ ਐਮ ਤਰਾਮ ਤੇ ਏ ਸੈਂਟਰ ਤੇ ਆਰ ਏ ਸੀ ਏ ਪਾਸਾ ਦੋਪੋ ਇਲ ਵੀ ਕੋਲੋ ਸੀ ਏ ਪਾਸਾ ਦੋਪੋ ਸੀ ਏ ਪੀ ਕੈਪ ਇਹ ਤਾਂ ਉਦਾਂ ਯਾਦ ਰਹਿੰਦਾ ਨਾ ਕੈਪ ਸੀ ਅੱਛਾ ਇਹ ਚ ਏ ਨੇ ਪਹਿਲ ਦੇਣੀ ਹੈ ਕਿਹਨੂੰ ਸੀ ਨੂੰ ਹਾਂ ਤਾਂ ਇਹ ਸਵਾਲ ਠੀਕ ਸੀਗਾ ਇਹ ਪਾਸਾ ਦੋਪੋ ਸੀ ਇਹ ਪਾਸਾ ਦੋਪੋ ਸੀ ਠੀਕ ਆ ਟੀ ਪਾਸਾ ਫਿਰ ਉਲਤੀਮੋ ਰੈਟ ਆ ਰੈਟ ਟੀ ਪਾਸਾ ਫਿਰ ਉਲਤੀਮੋ ਆਰ ਏ ਟੀ ਰੈਟ ਪਾਜੀ ਇੱਕ ਮਿੰਟ ਟੀ ਪਾਸਾ ਉਲਤੀਮੋ ਆਰ ਏ ਟੀ ਵੇਰੋ ਨਹੀਂ ਸੀਗਾ ਆਹੋ ਵੀ ਵੇਰੋ ਕੀਤਾ ਨਹੀਂ ਕੀਤਾ ਵੇਰੋ ਕੀਤਾ ਠੀਕ ਕੰਦੂ ਸ਼ੰਤੇ ਦਲ ਵੀ ਕੋਲੋ ਬੀ ਬੀ ਦੇਵੇ ਦਾਰੇ ਲਾ ਪ੍ਰੈਜੀਡੈਂਸਾ ਐਨ ਹਾਂ ਬੀ ਨੇ ਐਨ ਨੂੰ ਐਨ ਨੇ ਆਰ ਨੂੰ ਆਰ ਨੇ ਬੀ ਨੂੰ ਪਹਿਲ ਸਾਰਿਆਂ ਨੇ ਦੇਣੀ ਇੱਕ ਦੂਜੇ ਨੂੰ ਪਰ ਬੀ ਨੇ ਸੈਂਟਰ ਚ ਆ ਕੇ ਪਹਿਲ ਦੇਣੀ ਹੈ ਇਹ ਜਦੋਂ ਬੀ ਸੈਂਟਰ ਚ ਆ ਜਾਂਦਾ ਫਿਰ ਡੀ ਤੇ ਐਨ ਇਕੱਠੇ ਜਾਂਦੇ ਨੇ ਹਾਂ ਜਦੋਂ ਸੈਂਟਰ ਚ ਆ ਕੇ ਰੁਕ ਗਿਆ ਫਿਰ ਦੋਨੋਂ ਇਕੱਠੇ ਚੱਲ ਜਾਂਦੇ ਹਾਂ ਆਰ ਤੋਂ ਬਾਅਦ ਜਾਓਗੇ ਇਕੱਠੇ ਨਾ ਆਰ ਤੋਂ ਬਾਅਦ ਆਰ ਤੋਂ ਬਾਅਦ ਹਾਂ ਸਹੀ ਹੈ ਸਹੀ ਹੈ ਇਹਦੇ ਵਿੱਚ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਟੀ ਤੇ ਬੀ ਇਕੱਠੇ ਚੱਲ ਜੂਗੇ ਲਾਸਟ ਵਿੱਚ ਏ ਤੇ ਸੀ ਇਹ ਟ੍ਰਾਂਜ਼ਿਟਾ ਪੇਰ ਉਲਤੀਮੋ ਇਹ ਲਾਸਟ ਵਿੱਚ ਜਾਊਗਾ ਲਾਸਟ ਵਿੱਚ ਕੌਣ ਜਾਊਗਾ ਸੀ ਐਚ ਤੇ ਬੀ ਪੋਸੋਨੋ ਪਸਾਰੇ ਕੌਣ ਟੈਂਪਰਾਨੀਆ ਮੈਂ ਤੇ ਇਕੱਠੇ ਤੇ ਕੋਈ ਹੈ ਨਹੀਂ ਐਚ ਡੀ ਬੀ ਹੈਲੋ ਭਾਈ ਹਾਂਜੀ ਭਾਈ ਕਿ ਦੈਲ ਮਤਲਬ ਕੀ ਮਤਲਬ ਦੈਲ ਤੇ ਗੱਡੀ ਦੈਲ ਮੈਂ ਇੱਕ ਵਾਰ ਸੈਂਟੈਂਸ ਚ ਆਊਗਾ ਨਾ ਫਿਰ ਦੱਸਦਾ ਤੁਹਾਨੂੰ ਠੀਕ ਹੈ ਨਾ ਜਿੱਦਾਂ ਉਹਦੇ ਜਿੱਦਾਂ ਆਪਾਂ ਉਹ ਬਣ ਜਾਂਦਾ ਨਾ ਉਹਦੇ ਮੁਕਾਬਲੇ ਜਾਓ ਤਾਂ ਇੱਦਾਂ ਕੁਛ ਆ ਜਾਂਦਾ ਨਾ ਸੈਂਟੈਂਸ ਚ ਉਹਦੇ ਹਾਲ ਆ ਲਿਖਾ ਹੁੰਦਾ ਇੱਕ ਇੱਕ ਆ ਇੱਕ ਦੈਲ ਲਿਖਾ ਹੁੰਦਾ ਨਾ ਹਾਂ ਅਲ ਹੁੰਦਾ ਉੱਪਰ ਦੈਲ ਹੁੰਦਾ ਉਹਦੇ ਤੇ ਕੋਈ ਮੈਂ ਦੇਖਦਾ ਸੈਂਟੈਂਸ ਵਿੱਚ ਕਿੱਦਾਂ ਆਉਂਦਾ ਹੈ ਨਾ ਫਿਰ ਸਮਝਾਉਣਾ ਸੌਖਾ ਹੋਊਗਾ ਠੀਕ ਹੈ
ਹੁਣ ਹੀ ਆ ਜਾਊਗਾ ਕੋਈ ਨਾ ਕੋਈ ਤਾਂ ਆਪਾਂ ਦੇਖਦੇ ਹਾਂ। ਐਚ ਤੇ ਬੀ ਪੋਸੋ ਨੂੰ ਪਸਾਰੇ ਕੋਨਟੈਂਪਰਾਨੀਆ ਮਿੰਤੇ, ਇਹ ਤਾਂ ਆਪਾਂ ਕਰ ਹੀ ਦਿੱਤਾ ਫਾਲਸ। ਇੱਥੇ ਕਿਤੇ ਆਇਆ ਬਟ ਜਿੱਥੇ ਆ ਮੈਨੂੰ ਦੱਸਿਓ ਠੀਕ ਹੈ ਨਾ। ਇਹ ਕੁੰਦੂ ਸ਼ੈਂਤੇ ਡੈਲ ਵੀ ਕੋਲੋ, ਕੁੰਦੂ ਸ਼ੈਂਤੇ ਔਫ, ਔਫ ਜਿਹਨੂੰ ਕਹਿੰਦੇ ਔਫ ਤਾਂ ਸਮਝਦੇ ਆ ਨਾ ਸਾਰੇ ਜਣੇ। ਕੁੰਦੂ ਸ਼ੈਂਤੇ ਕਾਹਦਾ, ਵੀ ਕੋਲੋ ਦਾ। ਕੁੰਦੂ ਸ਼ੈਂਤੇ ਡੈਲ ਵੀ ਕੋਲੋ, ਸਮਝ ਗਏ ਨਾ ਡੈਲ ਹੁਣ। ਹਾਂ ਇਹਦਾ ਕੋਈ ਮਤਲਬ ਨਹੀਂ, ਡਰਾਈਵਰ ਗੱਡੀ ਦਾ, ਡਰਾਈਵਰ ਦਿਲ ਮਤਲਬ ਦਾ ਗੱਡੀ, ਗੱਡੀ ਦਾ ਡਰਾਈਵਰ ਠੀਕ ਹੈ। ਇਹ 'ਚ ਤਾਂ ਲੋੜ ਹੀ ਨਹੀਂ, ਮੇਨ ਤਾਂ ਆਪਣੀ ਗੱਲ ਹੈ ਈ ਦੇਵੇ ਦਾਰੇ ਲਾ ਪ੍ਰੈਜੀਡੈਂਸ। ਅਲ ਮਤਲਬ ਨੂੰ, ਆ ਹੁੰਦਾ ਨਾ ਆ ਤੋਂ ਬਣਿਆ ਅਲ, ਇਹ ਥੋੜ੍ਹਾ ਜਿਹਾ ਗ੍ਰਾਮਰ ਜਿਹਾ ਆ ਜਾਂਦਾ ਨਾ ਅਲਾ ਵੀ ਕੋਲੋ ਇੱਦਾਂ ਕਰਕੇ, ਤਾਂ ਉਹ 'ਚ ਆਪਾਂ ਨਾ ਹੀ ਪਈ ਹੈ। ਅਲ ਮਤਲਬ ਨੂੰ, ਸਮਝ ਗਏ ਗੱਲ, ਹੁਣ ਜ਼ਿਆਦਾ ਹੀ ਹੋ ਗਿਆ। ਈ ਦੇਵੇ ਦਾਰੇ ਦਾ ਪ੍ਰੈਜੀਡੈਂਸ ਆ ਵੀ ਕੋਲੋ ਨੂੰ ਪ੍ਰਿਵਿਨੈਂਤੇ ਦਲਾ ਸੂਆ ਦਸਤਰਾ, ਈ ਪਹਿਲ ਦਊਗਾ ਦਸਤਰਾ ਵਾਲੇ ਨੂੰ, ਦਊਗਾ ਨਾ, ਦਊਗਾ ਦਸਤਰਾ ਵਾਲੇ ਨੂੰ। ਸੋਹਣ ਭਾਜੀ ਕਲੀਅਰ ਹੈ ਤੁਹਾਡੇ ਗੱਲ? ਹਾਂਜੀ ਹਾਂਜੀ ਭਾਈ ਸਮਝ ਗਏ। ਹਾਂ ਇਹ ਕੋਈ ਉਦਾਂ ਨਹੀਂ, ਕੁੰਦੂ ਸ਼ੈਂਤੇ ਦਿਲ ਵੀ ਕੋਲੋ ਮਤਲਬ ਕੁੰਦੂ ਸ਼ੈਂਤੇ ਦੀ ਵੀ ਕੋਲੋ, ਦੀ ਤੋਂ ਦਿਲ ਬਣਦਾ ਠੀਕ ਹੈ ਨਾ ਇਹ। ਨਹੀਂ ਕੋਈ ਗੱਲ ਨਹੀਂ, ਬਿਲਕੁਲ ਪੁੱਛਣਾ ਹੈ ਜਿੰਨਾ ਕੁ ਆਪਾਂ ਨੂੰ ਪਤਾ ਤੁਹਾਨੂੰ ਦੱਸਾਂਗੇ। ਆਹੋ ਇਹ ਦੀ ਜਿੱਦਾਂ ਦੀ ਤੋਂ ਦਿਲ ਬਣਦਾ ਠੀਕ ਹੈ ਨਾ, ਜਿੱਦਾਂ ਉਹ ਵਾਰ ਵਾਰ ਬਹੁਤ ਚੇਂਜ ਹੁੰਦੀ ਰਹਿੰਦੀ ਹੈ, ਤਾਂ ਦਸਤਰਾ ਨੂੰ ਪਹਿਲ ਦੇਣੀ ਹੈ ਠੀਕ ਹੈ। ਐਚ ਡੀ ਬੀ ਐਲ ਹੈ ਨਾ, ਅਤੇ ਕੁੰਦੂ ਸ਼ੈਂਤੇ ਇਨਫਿਗੂਰਾ ਐਲ ਅਤੇ ਡੀ ਆਨੋ ਲਾ ਪ੍ਰੈਚੀਡੈਂਸ, ਐਲ ਅਤੇ ਰੱਖਦੇ ਆ ਪਹਿਲ ਡੀ, ਐਲ ਅਤੇ ਡੀ ਪਹਿਲ ਰੱਖਦੇ ਆ, ਐਲ ਅਤੇ ਡੀ ਪਹਿਲ ਰੱਖਦੇ ਆ, ਨਹੀਂ ਰੱਖਦੇ, ਰੱਖਦੇ ਨਹੀਂ ਪਹਿਲ, ਪਹਿਲੀ ਗੱਲ ਤਾਂ ਕਹਿੰਦਾ ਕਿਉਂਕਿ ਉਹਨਾਂ ਨੇ ਮੁੜਨਾ ਨਹੀਂ ਗਾ, ਨਹੀਂ ਹਾਂ ਐਚ ਡੀ ਬੀ, ਐਚ ਡੀ ਬੀ ਐਲ ਨਾ, ਤੁਸੀਂ ਕਿਉਂ ਦੇਖਣਾ, ਬਸ ਉਹੀ ਹੈ ਘੜੀ ਘੁਮਾਣੀ, ਐਚ ਤੋਂ ਬਾਅਦ ਐਚ ਡੀ ਬੀ ਐਲ ਸਿੱਧੀ, ਸਾਨੂੰ ਕੀ ਪਤਾ ਸਿੱਧਾ ਕਿਹੜਾ ਰੋਡ ਹੈ, ਇਹ 'ਚ ਕਿਹੜਾ ਕੋਈ ਸਟੋਪ ਲੱਗਾ, ਉਹ ਲੱਗਿਆ ਇਹ 'ਚ, ਉਹ ਲੱਗਿਆ ਥੋੜ੍ਹੀ ਆ, ਉਹ ਵੀ ਐਚ ਬਿਨਾਂ ਕੋਈ ਸਿਨੈਲੇ ਤੋਂ, ਤਾਂ ਕਰਕੇ ਆਪਾਂ ਸੱਜਾ ਪਾਸਾ ਦੇਖਦੇ ਕਿਉਂਕਿ ਬੋਰਡ ਹੀ ਹੈ ਨਹੀਂ ਇੱਥੇ ਕੋਈ ਵੀ, ਤਾਂ ਕਰਕੇ ਆਪਾਂ ਸੋਚਦੇ ਹਾਂ ਨਾ ਕਿਤੇ ਮੇਨ ਰੋਡ ਹੈ, ਮੇਨ ਮੂਨ ਕੋਈ ਨਹੀਂ ਇੱਥੇ ਹੈਗਾ। ਸੀ ਅਤੇ ਐਚ ਪਾਸਾ ਨੂੰ ਪੇਰ ਪ੍ਰੀਮੀ, ਸੀ ਅਤੇ ਐਚ ਇਕੱਠੇ ਮਤਲਬ ਸੀ ਅਤੇ ਐਚ ਇਕੱਠੇ ਜਾਊਗਾ, ਉਹੀ ਕਹਿੰਦਾ ਪਿਆ ਲੱਗਦਾ ਨਹੀਂ। ਡੀ ਸੀ ਏ ਐਚ ਫਾਲਸੋ, ਐਲ ਪਾਸਾ ਫਿਰ ਰੂਲ ਪ੍ਰੀਮੋ, ਐਲ ਪਾਸਾ ਫਿਰ ਪ੍ਰੀਮੋ, ਐਲ ਏ ਤੀ ਸੀ ਇਕੱਠੇ ਲਾਸਟ ਵਿੱਚ ਡੀ, ਐਲ ਪਾਸਾ ਫਿਰ ਪ੍ਰੀਮੋ ਵੇਰੋ। ਚਲੋ ਜੀ ਅੱਗੇ ਚੱਲੀਏ, ਐਲ ਸੀ ਐਚ। ਹੁਣ ਸਵਾਲ ਕਿੱਦਾਂ ਕਹਿੰਦਾ, ਔਰ ਦੀ ਨੇ ਕਿੱਦਾਂ ਆਰਡਰ, ਐਚ ਐਲ ਅਤੇ ਸੀ। ਹੁਣ ਦੱਸੋ ਕਿਹੜੀ ਗੱਡੀ ਪਹਿਲਾਂ ਜਾਊਗੀ, ਜਿਹਨੂੰ ਪਤਾ ਇੱਕ ਵਾਰ ਚੁੱਪ ਕਰ ਜਾਓ। ਹਾਂ ਤੇ ਇੱਕ ਪੰਜਾਲੀ ਹੋਰ ਫੋਟੋ ਚ ਕੌਣ ਜਾਂਦਾ ਪਹਿਲਾਂ, ਸੀ ਏ ਐਲ ਆਰ ਈ, ਉਹ ਸੀ ਤੋਂ ਸ਼ੁਰੂ ਹੁੰਦਾ, ਇਹ ਏ ਤੋਂ ਸ਼ੁਰੂ ਹੁੰਦਾ, ਇੱਥੇ ਪੀਲੀ ਗੱਡੀ ਉਹ ਚ ਨੀਲੀ ਗੱਡੀ ਹੈ ਨਾ, ਇਹ ਥੋੜਾ ਯਾਦ ਕਰ ਲਿਓ। ਇਹ ਚ ਪਹਿਲਾਂ ਏ ਈ ਬੀ ਐਚ ਸੀ, ਇਹ ਕੀ ਕਹਿੰਦਾ, ਵੀ ਦੇਵੇ ਅਟੈਂਡਰੇ, ਵੀ ਅਟੈਂਡ ਕਰੂਗਾ ਕਿ ਸੀ ਐਨ ਟ੍ਰਾਂਜਿਟ ਟ੍ਰਾਂਜਿਟ ਕਰ ਜਾਣ, ਏ ਈ ਐਚ, ਤਾਂ ਏ ਈ ਐਚ ਵੀ ਇੱਦਾਂ ਕਹਿੰਦਾ ਪਿਆ, ਨਹੀਂ ਇੱਦਾਂ ਨੀਗਾ, ਏ ਈ ਵੀ ਐਚ ਸੀ ਹੈ, ਏ ਈ ਐਚ ਨਹੀਂ ਆਉਣਾ ਚਾਹੀਦਾ ਸੀਗਾ, ਤਾਂ ਇਹ ਗਲਤ ਹੋ ਗਿਆ ਨਾ। 37 ਨੰਬਰ ਇਹ ਤੇ ਯਾਦ ਮੈਨੂੰ ਰਹਿੰਦਾ, ਐਸ ਐਨ ਸੀ, ਸੀ ਐਨ ਐਸ ਨਹੀਂ ਹੋ ਸਕਦਾ ਹੈ ਨਾ, ਇਹਦੇ ਵਿੱਚ ਉਹੀ ਆ ਗਿਆ ਫਿਰ ਏ ਈ ਬੀ ਐਚ ਸੀ। ਹੁਣ ਸੀ ਦੇਵੇ ਦਾਰੇ ਲਾ ਪ੍ਰੈਚੀਡੈਂਸ ਆ ਐਚ, ਤਾਂ ਮਤਲਬ ਇੱਥੇ ਸ਼ੁਰੂ ਹੁੰਦੀ ਕਹਾਣੀ, ਸੀ ਦੇਵੇ ਦਾਰੇ ਲਾ ਪ੍ਰੈਚੀਡੈਂਸ ਆ ਐਚ, ਲਾਸਟ ਵਿੱਚ ਕੌਣ ਹੈ, ਏ ਈ ਬੀ ਐਚ ਸੀ, ਸੀ ਲਾਸਟ ਵਿੱਚ ਸੀ ਦੇ ਐਚ ਨੂੰ ਪਹਿਲ ਦੇਣੀ, ਛੱਡ ਹੀ ਦਿਓ ਸਾਨੂੰ ਕੋਈ ਨਹੀਂ ਪਤਾ, ਸੀ ਸੀ ਦੇ ਸੱਜੇ ਪਾਸੇ ਕੌਣ ਹੈ, ਐਚ ਹੈ ਨਹੀਂ, ਸੀ ਦੇ ਨਾਲ ਮਾਰਚਾ ਪੇ ਦੀ ਹੈ, ਐਚ ਸੱਜੇ ਪਾਸੇ ਹੀ ਆ, ਕੱਲਾ ਐਚ ਹੀ ਹੈ, ਸੀ ਨੇ ਸਿਰਫ ਐਚ ਵਾਸਤੇ ਰੁਕਣਾ ਹੈ ਠੀਕ ਹੈ ਨਾ, ਸੀ ਨੇ ਸਿਰਫ ਐਚ ਦੇ ਰੁਕਣਾ ਕਿਉਂਕਿ ਸਿਰਫ ਐਚ ਹੀ ਬਚਦਾ, ਜੇ ਐਚ ਨਾ ਹੁੰਦਾ ਤਾਂ ਸੀ ਨੇ ਸੱਜਾ ਮੁੜ ਜਾਣਾ ਸੀ, ਕੋਈ ਹੈ ਹੀ ਨਹੀਂ ਸੀਗਾ, ਫਿਰ ਸੀ ਨੇ ਕਿਸੇ ਨੂੰ ਨਹੀਂ ਪਹਿਲ ਦੇਣੀ ਸੀ, ਤਾਂ ਯਾਦ ਜਿੱਦਾਂ ਮਰਜ਼ੀ ਕਰ ਲਓ, ਸੀ ਨੇ ਐਚ ਨੂੰ ਪਹਿਲ ਦੇਣੀ ਹੈ, ਕਹਿੰਦਾ ਸੀ ਦੇਵੇ ਦਾਰੇ ਲੈ ਪ੍ਰੈਜੀਡੈਂਸ ਐਚ ਸਵਾਲ ਠੀਕ ਹੈ। ਅੱਗੇ ਚੱਲੀਏ, ਇਹ 'ਚ ਕੌਣ ਜਾਊਗਾ, ਇਹ ਸਵਾਲ ਥੋੜ੍ਹਾ ਧਿਆਨ ਨਾਲ ਪੜਿਓ, ਪੀ ਪਾਸਾ ਪ੍ਰੀਮਾ ਦਿਲ ਸੀ, ਪਹਿਲਾਂ ਤਾਂ ਇੰਨੇ ਸਵਾਲ ਪੜੋ, ਪੀ ਪਾਸਾ ਪ੍ਰੀਮਾ ਪਹਿਲਾਂ ਜਾਊਗਾ ਸੀ ਤੋਂ, ਪੀ ਪਹਿਲਾਂ ਜਾਊਗਾ ਸੀ ਤੋਂ, ਜਾ ਸਕਦਾ ਪੀ, ਕਿਉਂਕਿ ਸੀ ਨੇ ਇੱਧਰ ਨੂੰ ਚਲ ਜਾਣਾ, ਪੀ ਨੇ ਉੱਧਰ ਨੂੰ ਚਲ ਜਾਣਾ, ਜਾ ਤਾਂ ਸਕਦਾ ਹੈ ਨਾ, ਪਰ ਪੀ ਦੇ ਸੱਜੇ ਪਾਸੇ ਕੌਣ ਵੱਜਦਾ ਪਿਆ, ਇਹ ਵੱਜੂ ਇੱਥੇ ਆ ਕੇ,
ਤਾਂ ਪੀ ਤਾਂ ਜਾ ਨਹੀਂ ਸਕਦਾ, ਪੀਣਾ ਰੁਕਣਾ ਪੈਣਾ। ਇਹ ਵਾਸਤੇ, ਇਹ ਕਿਹਦੇ ਵਾਸਤੇ ਰੁਕੂਗਾ? ਸੀ ਵਾਸਤੇ। ਸੀ ਵਾਸਤੇ ਤਾਂ ਇਹ ਸੀ ਏ ਪੀ ਪੀ ਕੈਪ ਹੈ, ਏ ਪੀ। ਕੈਪ ਹੈ ਨਾ ਇਹ, ਤਾਂ ਸੀ ਸੀ ਏ ਨੇ ਸੀ ਵਾਸਤੇ ਰੁਕਣਾ ਕਿਉਂਕਿ ਇਹ ਸੱਜੇ ਪਾਸੋਂ ਵੱਜਦਾ ਪਿਆ, ਇਹੀ ਹੈ ਸੱਜੇ ਪਾਸੇ ਦਾ। ਤਾਂ ਸੀ ਚਲ ਗਿਆ, ਸੀ ਜਾਊਗਾ ਤਾਂ ਫਿਰ ਏ ਜਾਊਗਾ, ਏ ਤੋਂ ਬਾਅਦ ਜਾਊਗਾ ਪੀ। ਸਵਾਲ ਕੀ ਕਹਿੰਦਾ ਸੀ? ਪੀ ਪਹਿਲਾਂ ਜਾਊਗਾ ਇਹ ਤੋਂ? ਨਹੀਂ, ਪੀ ਤਾਂ ਲਾਸਟ 'ਚ ਜਾਣਾ ਹੈ। ਸਵਾਲ ਯਾਦ ਕਰ ਲਓ, ਜੇ ਹੁਣ ਇਹ ਯਾਦ ਕਰ ਲਓ, ਸੀ ਏ ਪੀ ਕੈਪ, ਜ਼ਿਆਦਾ ਦੇਖਣ ਦੀ ਲੋੜ ਹੀ ਨਹੀਂ। ਚਲੋ ਜੀ, ਕਿ ਉਹਦੀ ਇਗਜ਼ਾਮ ਹੈ ਕਨਫਰਮ। ਲਓ ਜੀ, ਹਾਂਜੀ, ਇਹ ਚੈਪਟਰ ਦੇ ਉਹੀ ਜਿੱਦਾਂ ਕਹਿੰਦਾ ਹੁੰਦਾ ਮੈਂ, 3-4 ਸਕੈਦੇ ਜਿੰਨੇ ਤੁਹਾਨੂੰ ਵੱਧ ਤੋਂ ਵੱਧ ਹੋ ਸਕਦੇ ਆ ਇੱਕ ਵਾਰ 'ਚ ਕਰੋ ਇਹਨੂੰ, ਬਾਕੀ ਬਾਕੀ ਟਾਈਮ 'ਚ ਫਿਰ ਸਾਰਾ ਵੀ ਕਰੋ, ਹੈ ਨਾ। ਇੱਦਾਂ ਕਰਕੇ ਫਿਰ ਬੰਦਾ ਸਾਰਾ ਵੀ ਰਿਪੀਟ ਹੋਈ ਜਾਂਦਾ ਹੈ, ਅਤੇ ਚੈਪਟਰ ਵਾਈਜ਼ ਜ਼ਰੂਰੀ ਹੋ ਜਾਂਦਾ। ਜਿੱਦਾਂ ਜਦੋਂ ਆਪਾਂ ਪੇਪਰ ਦੇਣਾ ਤਾਂ ਵਧੀਆ, ਮਤਲਬ ਜਿੰਨਾ ਵੀ ਤੁਹਾਡਾ ਹੋ ਜਾਵੇ, ਜ਼ਰੂਰੀ ਨਹੀਂ ਵੀ ਤੁਸੀਂ ਸਾਰੇ 'ਚੋਂ 4-5, 3-4 ਗਲਤੀਆਂ ਕਰਦੇ ਹੈ, ਪਰ ਜੇ ਤੁਹਾਡਾ ਚੈਪਟਰ ਵਾਈਜ਼ ਕਲੀਅਰ ਹੈ ਤਾਂ ਕੋਈ ਮੈਨੇ ਨਹੀਂ ਰੱਖਦਾ, ਚਾਹੇ ਤੁਹਾਡੀ ਗਲਤੀਆਂ ਵੱਧ ਵੀ ਹੁੰਦੀਆਂ ਹਨ ਤਾਂ ਉਹ ਕਲੀਅਰ ਹੋ ਜਾਂਦੀਆਂ। ਤਾਂ ਚੈਪਟਰ ਵਾਈਜ਼ ਵੀ ਕਰਦੇ ਰਹੋ, ਸਾਰਾ ਵੀ ਕਰਦੇ ਰਹੋ, ਅਤੇ ਕੋਈ ਜਿੱਦਾਂ ਜਿਹਦਾ ਪੇਪਰ ਆਉਣ ਵਾਲਾ ਹੈ ਨਾ, ਉਹ ਆਪਣਾ ਵਟਸਐਪ 'ਤੇ ਮੈਸੇਜ ਕਰਕੇ ਆਪਣਾ ਜਿਹੜਾ ਕੋਈ ਸਵਾਲ ਨਹੀਂ ਸਮਝ ਆਉਂਦਾ ਉਹਦਾ ਸਕਰੀਨਸ਼ੋਟ ਪਾ ਸਕਦੇ ਆ, ਅਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ। ਫੇਲ ਪਾਸ ਚੱਲੀ ਜਾਣਾ, ਆਪਣੇ ਫੇਲ ਹੋਣ ਤੋਂ ਨਹੀਂ ਘਬਰਾਉਣਾ, ਕਿਉਂਕਿ ਇਹ ਇਟਾਲੀਅਨ ਦੇਖੋ ਕਿੰਨੀ ਕਿੰਨੀ ਵਾਰ ਫੇਲ ਹੁੰਦੇ ਆ, ਤਾਂ ਕਿਉਂਕਿ ਇਹਨਾਂ ਵਾਸਤੇ ਅਸੀਂ ਐਡਾ ਵੱਡਾ ਮੁੱਦਾ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਹੈ ਵੀ ਸਾਰੇ 2-2, 3-3 ਵਾਰ ਫੇਲ ਹੁੰਦੇ, ਇੰਨਾ ਟੈਨਸ਼ਨ ਨਹੀਂ ਲੈਂਦੇ। ਫਿਰ ਵੀ ਇਹ ਅਸੀਂ, ਸਾਨੂੰ ਲੱਗਦਾ ਅਸੀਂ ਲੋਕ ਥੋੜ੍ਹੇ ਆਪਸ 'ਚ ਸ਼ਰਮ ਕਰ ਲੱਗ ਪੈਂਦੇ ਹਾਂ ਵੀ ਮੈਨੂੰ ਪਤਾ ਨਾ ਲੱਗ ਜਾਵੇ, ਪਰ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਉੱਪਰ ਉੱਠਣਾ ਹੀ ਪੈਣਾ। ਫੇਲ ਹੋ ਗਏ ਤਾਂ ਕੀ ਹੈ, ਕਮ ਸੇ ਕਮ ਪੇਪਰ ਪਾਉਣ ਚੱਲ ਗਏ, ਇਹ ਬਹੁਤ ਮਾਇਨਾ ਰੱਖਦਾ। ਦੂਸਰੇ ਮੁਲਕ 'ਚ ਆ ਕੇ ਤੁਸੀਂ ਪੇਪਰ ਪਾਉਣ ਗਏ, ਉਹ ਵੀ ਪੜ੍ਹ ਕੇ, ਇਹੀ ਜਿੱਤ ਹੈ ਤੁਹਾਡੀ। ਅਤੇ ਜੇ ਬਾਈ ਚਾਂਸ ਨਹੀਂ ਵੀ ਹੁੰਦਾ ਤਾਂ ਕੋਈ ਗੱਲ ਨਹੀਂ, ਇੰਨੀ ਵਾਰ ਹਾਂ ਦੂਸਰੀ ਵਾਰ ਖੜ੍ਹਾ ਹੋਣਾ ਜ਼ਰੂਰੀ ਹੈ, ਅਤੇ ਉਹੀ ਜਿੱਤ ਹੈਗੀ, ਮੈਂ ਤਾਂ ਇਹੀ ਕਹੂੰਗਾ। ਅਤੇ ਬਾਕੀ ਚਲੋ, ਮਿਲਦੇ ਹਾਂ ਜੀ ਅਗਲੇ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।